ਮੇਰੇ ਗੈਸਟ ਸਾਰੇ ਸਪੈਸ਼ਲ ਹੁੰਦੇ ਨੇ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ। ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਅਕਾਲ ਮਨਸਪਾਰ ਜਾਲੀ ਹਮੇਸ਼ਾ ਦੀ ਤੁਹਾਡਾ ਸਵਾਗਤ ਕਰਦਾ ਮੰਡੇ ਨਾਈਟ 9:30 ਇਨ ਦਾ ਲੇਟ ਸ਼ੋ। ਯੂ ਨੋ ਮੈਂ ਹਮੇਸ਼ਾ ਐਵਰੀ ਟਾਈਮ ਜਦੋਂ ਵੀ ਸ਼ੋ ਮੇਰਾ ਓਪਨ ਕਰਦਾ ਹੈ ਹਮੇਸ਼ਾ ਤੁਹਾਨੂੰ ਕਹਿੰਦਾ ਹੁੰਦਾ ਕਿ ਫॉर ਮੀ ਟੂ ਫਾਈਂਡ ਇੰਟੈਲੈਕਚੁਅਲ ਗੈਸਟ ਬੜੀ ਪ੍ਰੋਬਲਮ ਹੁੰਦੀ ਹੈ। ਮਾਈਂਡਡ ਕਿ ਸਾਰੇ ਜਿਹੜੇ ਲੋਕਲ ਸਾਡਾ ਲੰਡਨ ਸਟੂਡੀਓ ਦੇ ਨਜ਼ਦੀਕ ਨਹੀਂ ਰਹਿੰਦੇ। ਸਮ ਪੀਪਲ ਟਰੈਵਲ ਲਾਈਕ few hundred miles to come to the show। ਬੜਾ ਅੱਛਾ ਲੱਗਦਾ ਕਿਉਂਕਿ ਜਿੱਦਾਂ ਅਸੀਂ ਤੁਹਾਡੀ ਸੇਵਾ ਕਰਦੇ ਹੋ ਵਰਲਡ ਵਾਈਡ ਬੈਠ ਕੇ ਤੁਸੀਂ ਸ਼ੋਅ ਦੇਖਦੇ ਹੋ ਅਤੇ ਇਹਨਾਂ ਨੂੰ ਵੀ ਜਿਹੜੇ ਸਾਡੇ ਗੈਸਟ ਉਹਨਾਂ ਨੂੰ ਇੰਸਪਾਇਰ ਕਰਦਾ। ਅੱਜ ਮੇਰੇ ਐਵਰੀ ਟਾਈਮ ਮੈਂ ਕਹਿੰਦਾ ਹੁੰਦਾ ਮੇਰੇ ਗੈਸਟ ਸਾਰੇ ਸਪੈਸ਼ਲ ਹੁੰਦੇ ਨੇ ਪਰ ਦੇ ਇੰਸਪੀਰੇਸ਼ਨ ਕੇ ਕਈ ਬੰਦੇ ਹੁੰਦੇ ਨੇ ਇੱਕ ਦੋ ਡਿਗਰੀ ਕਰਕੇ ਦੇ ਸੈਟ ਕੇ ਥਿੰਕ ਦੇ ਵੈਰੀ ਹੈਪੀ ਵਿਦ ਦੈਟ। ਪਰ ਅੱਜ ਦੇ ਮੇਰੇ ਗੈਸਟ ਆਈ ਡੋਂਟ ਥਿੰਕ ਸ਼ੀ ਇਜ਼ ਸਟੋਪਿੰਗ ਇਟ one after the other one ਕੁਛ ਨਾ ਕੁਛ ਡਿਗਰੀ ਕਰ ਲਈ ਜਾ ਰਹੇ ਨੇ ਅਤੇ ਨਾਲ ਦੀ ਨਾਲ ਅਵਾਰਡ ਮਿਲਦੇ ਨੇ। ਮੈਂ ਐਂਡ ਦੇ ਉਹਨਾਂ ਦਾ ਨਾਮ ਦੱਸਦਾ ਕਿ ਸ਼ੀ ਇਜ਼ ਅ ਡਾਇਰੈਕਟਰ of the University Centre for Sikh Punjabi Studies, received the Sikh Jewel Award. Then she's also Associate Professor of the Sikh Studies, also editorial board member for the Journal for Understanding Sikhism, and awarded Inspiration Woman for year 2020. And recently she was awarded at the House of Lords. मैं नाम दस सकदा डॉक्टर ओपिंदर जीत कौर ठक्कर MBE पंजे वाजी का खालसा वाजी की फतेह। मैं तो हुण जे सारा कुछ दसन लग गया then we love to talk about because it's always nice to hear from you। पहले तो thank you for coming, I really appreciate। जिदा मैं क्या है she travels from all the from West Midlands, it's a long way out and देखो लोगों की कमिटमेंट होंदी है कि इंस्पायर करना। ਜਦੋਂ ਆਪਣੇ ਲੜਕੀਆਂ ਔਰਤਾਂ ਜੋ ਵੀ ਆਦਮੀ ਹੈਗੇ ਨੇ ਤੁਸੀਂ ਕੋਈ ਜ਼ਿੰਦਗੀ 'ਚ ਕਰਦੇ ਹੋ ਆਈ ਲਾਈਕ ਟੂ ਸ਼ੇਅਰ ਦੇ ਅਚੀਵਮੈਂਟ ਵਿਦ ਦ ਵਰਲਡ ਵਾਈਡ ਸਾਡੇ ਵਿਊਜ਼ ਦੇ ਨਾਲ ਤਾਂ ਕਿ ਤੁਸੀਂ ਘਰ ਬੈਠ ਕੇ ਇੰਸਪਾਇਰ ਹੋਵੋ ਕਿ ਦੇਖੋ ਕਿ ਅਸੀਂ ਬਾਹਰ ਪੰਜਾਬ ਤੋਂ ਬਾਹਰ ਆਣ ਕੇ ਆਪਣੀ ਦੁਨੀਆ ਕਿੰਨੀ ਤਰੱਕੀ ਕਰਦੀ ਹੈ। ਅਤੇ ਪੁੱਛ ਲਾ ਕੋਲ ਉਪਿੰਦਰ ਜੀਤ ਨਿਕਨੇਮ ਹੈਗਾ ਕੋਈ ਉਪਿੰਦਰ ਜੀਤ ਹੀ ਕਹੋ। You call me Opinder if you want। ਨਹੀਂ ਠੀਕ ਹੈ ਉਪਿੰਦਰ। ਮੇਰਾ ਪਤਾ ਕਿ ਮੈਂ ਜਦੋਂ ਵੀ ਪੀਪਲ ਲਾਈਕ ਯੂ ਇੰਟੈਲੈਕਚੁਅਲ ਗੈਸਟ ਲੈ ਕੇ ਆਉਂਦਾ ਨਾ ਇਟਸ ਵੈਰੀ ਵੈਰੀ ਇੰਪੋਰਟੈਂਟ। ਜੋ ਮੈਂ ਬੇਸ਼ੱਕ ਵੀ ਲਫ਼ਜ਼ ਕਹਿਣਾ ਜਦੋਂ ਤੁਸੀਂ 9, 10, 11, 12 ਹੁੰਦੇ ਨੇ some people are very focused in life, they know what they want to do, not that they're getting a backup from the family but they themselves are very focused। ਕਈ ਪੇਰੈਂਟਸ ਹੁੰਦੇ ਨੇ ਉਹ ਉਹਨਾਂ ਨੂੰ ਸਪੋਰਟ ਕਰਦੇ ਨੇ ਚਲੋ I think we start ਤੁਹਾਡਾ ਪਹਿਲਾ ਜਨਮ ਕਿੱਥੇ ਹੋਇਆ I want to find out ਕਿ you've done so much in your life and you're still not stopping, I don't know what you want to achieve। ਉਹਦੀ ਆਪਾਂ ਗੱਲਾਂ ਕਰਾਂਗੇ ਮੈਨੂੰ ਪਹਿਲਾਂ let's see ਕਿ ਤੁਹਾਡਾ ਕਿੱਥੇ ਜਨਮ ਹੋਇਆ let's start from that। ਹਾਂਜੀ yes so ਮੈਂ born ਹੋਈ ਸੀ Coventry ਦੇ ਵਿੱਚ in the West Midlands। ਅੱਛਾ ਤਾਂ ਫਿਰ 85 ਦੇ ਵਿੱਚ ਅਸੀਂ Wales ਨੂੰ move ਹੋ ਗਏ OBC in the Swansea Valleys। What a beautiful place। ਉੱਥੇ ਜਿੱਦਾਂ ਪਿੰਡ ਦੀ ਤਰ੍ਹਾਂ ਸੀ really ਆਪਣੇ ਤਾਂ ਉੱਥੇ ਕੋਈ ਨਹੀਂ ਸੀ। ਜਦੋਂ ਅਸੀਂ ਮੈਂ ਤਾਂ ਮੇਰੀ cousins ਤੇ ਮੇਰੀ sisters ਅਸੀਂ ਜਦੋਂ ਸਕੂਲੇ ਸ਼ੁਰੂ ਹੋਏ ਸੀ we were the only non-white kids। ਮੇਰੀ ਮਦਰ ਨੇ ਉੱਥੇ ਬਿਜ਼ਨਸ ਖਰੀਦਿਆ ਸੀ ਸੋ ਮੇਰੇ ਫਾਦਰ ਉਹ ਇਲੈਕਟ੍ਰਿਕ ਇੰਜੀਨੀਅਰ ਪਰ ਮੇਰੀ ਮਦਰ ਨੇ ਆਪਣੇ ਓਨ ਬਿਜ਼ਨਸਿਸ ਕਿੰਨੇ ਚਲਾਏ ਆ। ਸੋ ਮੇਰੇ ਮਾਮੇ ਪਹਿਲਾਂ ਚੱਲ ਗਏ ਸੀ ਪਰ ਫਿਰ ਉਹ ਥੋੜ੍ਹਾ ਚਿਰ ਉੱਥੇ ਰਹੇ ਸੀ ਤਾਂ ਅਸੀਂ ਰੀਅਲੀ ਨਾਈਸ ਸੀਗੇ ਕਾਫੀ ਡਿਫਰੈਂਟ ਸੀ ਉਹਨਾਂ ਦਿਨਾਂ ਦੇ ਵਿੱਚ ਇੰਨੇ ਲੋਕੀ ਸਵੰਜ਼ੀ ਵੈਲੀਜ਼ ਦੇ ਵਿੱਚ ਨਹੀਂ ਸੀਗੇ। ਬਟ ਦਿਸ ਇਜ਼ ਵੈਰੀ ਡੇਅਰਿੰਗ ਬਿਕੋਜ਼ ਜਦੋਂ ਵੀ ਅਸੀਂ ਜਿਹੜੇ ਪਹਿਲਾਂ ਲੋਕ ਆ ਗਏ ਸੀ ਆਲਮੋਸਟ 100 ਈਅਰ ਜਦੋਂ ਪਹਿਲੀ ਜਨਰੇਸ਼ਨ ਆਈ ਹੈ ਐਂਡ ਉਹਨਾਂ ਦਾ ਹੁੰਦਾ ਸੀ ਕਿ ਜਿੱਥੇ ਮੇਰਾ ਮਾਮਾ ਚਾਚਾ ਤਾਇਆ ਕਿੱਥੇ ਰਹਿੰਦਾ ਜਿੱਥੇ ਆਪਣੇ ਹੁੰਦੇ ਸੀ ਨਾ ਅਸੀਂ ਉਹਨੂੰ ਇੱਕ ਤਰ੍ਹਾਂ ਦਾ ਵੋਂਟ ਬੀ ਰੌਂਗ ਟੂ ਸੇ ਅਸੀਂ ਉਹਨੂੰ ਗੈਟੋ ਬਣਾ ਲਿਆ ਪਿੰਡ ਬਣਾ ਲਿਆ ਇੱਕ ਤਰ੍ਹਾਂ ਦਾ ਲਿਟਲ ਇੰਡੀਆ ਕਹਿੰਦੇ ਹੈਗੇ ਆ। ਫॉर ਯੂ ਦੋਜ਼ ਈਅਰਸ ਟੂ ਮੂਵ ਟੂ ਵੇਲਸ ਵਾਜ਼ incredible। It was really incredible। ਜਦੋਂ ਪਹਿਲਾਂ ਅਸੀਂ ਗਏ ਸੀ ਨਾ obviously seaside 10-15 ਮਿੰਟਾਂ ਦੇ ਵਿੱਚ ਤੁਸੀਂ seaside ਤੇ ਪਹੁੰਚ ਸਕਦੇ ਸੀ and as kids that was exciting ਸੀਗਾ ਕਿ ਅਸੀਂ ਰੋਜ਼ seaside ਨੂੰ ਜਾ ਸਕਦੇ ਹਾਂ and it was I would say it was more exciting challenge, it wasn't really much of a challenge। so ਅਸੀਂ ਤੇ ਮੇਰੇ ਮਾਸੀ ਹੁਣੀ ਤੇ ਮੇਰੀ ਨਾਨੀ ਵੀ ਉਹ ਸੀ ਸਾਰੇ ਇਕੱਠੇ ਗਏ ਸੀ so ਅਸੀਂ ਸਾਰੇ ਇਕੱਠੇ ਰਹਿੰਦੇ ਸੀ ਉੱਥੇ and I would say it was some of the best times of my life living in the valleys। ਬੜਾ ਇੰਪੋਰਟੈਂਟ ਹੈ ਮੇਰਾ ਪਤਾ ਕਿ ਮੈਂ ਗੱਲਾਂ ਦਾ ਬੜਾ ਨਿਚੋੜ ਕਰਦਾ ਹੁੰਦਾ ਬਿਕੋਜ਼ ਇਟਸ ਵੈਰੀ ਇੰਟਰਸਟਿੰਗ ਆਮ ਨਾਟ ਇਨਕੁਇਜ਼ਿਟਿਵ ਇਨ ਦ ਸੈਂਸ ਕਿ ਮੈਂ ਪਤਾ ਕਰਨਾ ਕਿ ਤੁਸੀਂ ਦੇਖੋ ਯੂ ਡਨ ਮੋਸਟਲੀ ਵਿਦ ਆਪਣੀ ਕਲਚਰ ਦੇ ਨਾਲ ਪੰਜਾਬੀ ਦੇ ਨਾਲ ਹੈ ਜੁੜੇ ਹੋਏ ਹੋ ਸਿੱਖਿਜ਼ਮ ਦੇ ਵਿੱਚ ਜੁੜੇ ਹੋਏ ਹੋ। Have you lived in Wales? ਥੋੜੀ ਯੰਗਰ ਏਜ ਤੇ ਉੱਥੇ ਤੇ ਸਾਰੇ ਹੋਸਟ ਕਮਿਊਨਿਟੀ ਹੁੰਦੀ ਹੈ ਪੰਜਾਬੀ ਤਾਂ ਹੈ ਹੀ ਨਹੀਂ ਸੀ ਸਾਡੇ। How did you get connected with that particular subject? Yeah, I mean ਪੰਜਾਬੀ ਆਪਣੇ ਹੈ ਨਹੀਂ ਸੀ ਕੋਈ ਸੋ ਜਦੋਂ ਅਸੀਂ ਜਦੋਂ ਮੂਵ ਉੱਥੇ ਹੋਏ ਸੀਗੇ 85 ਦੇ ਵਿੱਚ
ਉਦੋਂ ਜਿਹੜਾ nearest ਗੁਰਦੁਆਰਾ ਸੀ ਉਹ ਕਾਰਡਿਫ ਦੇ ਵਿੱਚ ਸੀ, about 70 ਕੁ ਮੀਲ ਦੂਰ ਸੀ। ਸੋ ਪੰਜਾਬੀ ਕਦੀ ਕਦੀ ਮਿਲਦੇ ਹੁੰਦੇ ਸੀ, ਕਿ ਇੰਡੀਅਨ ਤਾਂ ਕਦੀ ਕਦੀ ਮਿਲਦੇ ਹੁੰਦੇ ਸੀ, but ਉਹਨੇ ਦਿਨੀ ਜੇ ਕੋਈ ਇੰਡੀਅਨ ਮਿਲ ਪਵੇ, say for example ਤੁਸੀਂ ਟਾਊਨ ਨੂੰ ਗਏ ਆ, you know, guaranteed ਜਾਂ ਤੁਸੀਂ ਉਹਨਾਂ ਦੇ ਘਰ ਹੁੰਦੇ ਸੀ, evening ਚ ਜਾਓ ਤੁਹਾਡੇ ਘਰ ਹੁੰਦੇ ਸੀ, because it was such a small community. But you know, we used to make an effort to go and say hello to the person. person. Oh, absolutely. ਹਾਂਜੀ, yeah. ਉਹ ਹੁੰਦਾ ਸੀ ਕਿ wow, you know, ਤੁਸੀਂ ਕਿੱਥੇ ਆਏ ਆ, ਆਪਣਾ ਬੰਦਾ ਕੋਈ ਵੀ ਹੋਵੇ, ਜੇ ਆਪਣੇ ਸਰਦਾਰ ਹੁੰਦਾ ਉੱਤੇ ਡਿਫਰੈਂਟ ਗੱਲ ਹੈ, ਪਰ ਏਸ਼ੀਅਨ ਕੋਈ ਵੀ ਹੋਵੇ ਨਾ, we used to feel very happy ਕਿ ਦੇਖੋ ਸਾਡਾ ਬੰਦਾ ਹੈਗਾ। Absolutely, ਹਾਂਜੀ। ਤਾਂ ਉੱਥੇ ਡੌਕਸ ਵੀ ਹੁੰਦੇ, ਸਵਾਂਜ਼ੀ ਦੇ ਵਿੱਚ ਡੌਕਸ ਵਾ ਨਾ, ਸੋ ਉੱਥੇ ਕਦੀ ਕਦੀ ਇੰਡੀਆ ਤੋਂ ਸ਼ਿਪਸ ਹੁੰਦੀਆਂ ਸੀ, so that used to be exciting। ਉੱਥੇ ਜਾ ਕੇ ਹੈ ਨਾ ਉਹਨਾਂ ਨੂੰ ਵੀ ਸੀ ਕਿ my gosh ਇੱਥੇ ਵੀ ਆਪਣੇ ਹੈਗੇ ਆ, so it was exciting in that respect, and especially ਸਕੂਲੇ ਵੀ। So ਉੱਥੇ ਥੋੜੀ, I think you were probably the only, or maybe we were the only non-whites in the school। Oh my God। ਤਾਂ ਹੈ ਨਾ, because ਉਹ village ਦੇ ਵਿੱਚ ਸੀ, so ਜਿੰਨੇ ਆਲੇ ਦੁਆਲੇ village ਦੇ ਸਾਰੇ ਨਿਆਣੇ ਉਹ ਸਕੂਲ ਨੂੰ ਆਉਂਦੇ ਹੁੰਦੇ ਸੀ, so it was a huge school। It was lovely। I mean, how did you fit in there? We fitted in lovely। So ਮੇਰੀ mother, she had the business that was central ਉਸ village ਦੇ ਵਿੱਚ, so ਸਾਰਿਆਂ ਨੇ you know ਉਹਨਾਂ ਦੇ ਸ਼ਾਪ ਨੂੰ ਆਉਣਾ ਸੀ, ਉੱਥੋਂ ਆਪਣਾ ਰਾਸ਼ਨ ਲੈਣਾ ਸੀ, so they couldn't really afford to have a bad relationship with us, है ना। But even ਸਕੂਲੇ, you know, a lot of the kids ਕਾਫੀ curious ਹੁੰਦੇ ਸੀ, because ਪਹਿਲੀ ਵਾਰੀ ਉਹਨਾਂ ਨੇ actual real life ਦੇ ਵਿੱਚ, physical life ਦੇ ਵਿੱਚ, they've seen a person that's not white, so curious ਹੁੰਦੇ ਸੀ ਕਿ ਤੁਸੀਂ ਕੀ ਖਾਂਦੇ ਆ, ਕਿੱਥੇ ਜਾਂਦੇ ਆ, etc etc। And to be honest with you, school the bit racism, we didn't face it much. Really? Ekdo bari si, and the school dealt with it so well। You know, una din his whole school assembly hundi si, so ek munda si na, he started picking on me and my cousins। Ta fir jehdi head teacher os munda nu sade, he had to say sorry to us in front of the whole school in assembly on the stage। Really? You know, and that's how much they respected that, yes, we were different, and there was going to be a challenge, but school and changi tarah they dealt with it। So as I said, you know, being in the Swansea Valleys, there was some so of the how best long you were years। schooling in Wales? So when I'm the eldest of 4 sisters। Acha tusi 4 sisters? Hanji। So although I think I went into the second year of secondary school, the my sisters obviously you for primary school, see for then they joined me as well at secondary school। So yeah, mostly all through secondary school, the for college। But college shared the batch, see, that was in the Swansea But before city। you went to the college, secondary school there, which did you know what you're going to do? I was always interested in religion। Really? Hanji, always Tell interested। me why, because you know, मैं बड़ा interested जिस ना एक जगह ते ना जिथे साढ़े कोई religious ਦਾ ਸਾਈਡ ਨਹੀਂ ਹੈਗਾ, ਗੁਰੂ ਦਾ ਘਰ ਵੀ ਆਪਣਾ, as you said, about 70 miles away, and it was not something you're visiting every day or the weekend। कदी कदी chance लगता होना, and still you moved on to that direction। This is incredible। Hanji, so I guess school start hoya si really। And I still remember कि ਜਿਹੜੀ ਮੇਰੀ RE teacher ਹੁੰਦੀ ਉਹ French ਸੀਗੀ, but she was so lovely, and ਉਹਨੂੰ always ਹੁੰਦਾ ਸੀ interest, because at that time ਸਕੂਲਾਂ ਦੇ ਵਿੱਚ ਜ਼ਿਆਦਾ Christianity ਪੜ੍ਹਾਇਆ ਜਾਂਦਾ ਸੀ, and especially in a school like the Swansea Valley। Exactly, ਹਾਂ। ਤਾਂ ਫਿਰ you know ਕਦੀ ਕਦੀ ਇਦਾਂ ਹੁੰਦਾ ਸੀ, ਜੇ ਟੀਚਰ ਨੇ ਕੁਝ ਪਤਾ ਕਰਨਾ ਹੁੰਦਾ ਹਿੰਦੂਆਂ ਦੇ ਬਾਰੇ ਜਾਂ ਸਿੱਖਾਂ ਬਾਰੇ, they would ask me and my sisters, we would say anything, you know, because ਸਾਨੂੰ ਨਹੀਂ ਇੰਨਾ ਪਤਾ ਸੀਗਾ, and my parents are not particularly religious, we're not a particularly religious family। ਤਾਂ ਅਸੀਂ ਕੁਝ ਵੀ ਕਹਿ ਦਿੰਦੇ ਹੁੰਦੇ ਸੀ ਤਾਂ ਟੀਚਰਾਂ ਮੰਨ ਲੈਂਦੀਆਂ ਹੁੰਦੀਆਂ ਸੀ, and then I kind of really got interested to say, well, actually I don't really know much about my faith। You need to know, Anji, and so there wasn't the option to study Sikhi then, but we nevertheless had the opportunity to talk about it to, you know, our fellow students, etc। I knew that I wanted to do something with religion, so then I went on to do A-level religious studies, and then I went on to do my first degree in cultural studies। ਕਿਉਂਕਿ ਉਸ ਟਾਈਮ ਵੇਲਸ ਦੇ ਵਿੱਚ ਤੁਸੀਂ ਇਕੱਲੀ religious studies ਦੀ degree ਨਹੀਂ ਕਰ ਸਕਦੇ ਸੀ, you had to combine it with something। So cultural studies ਦੇ ਵਿੱਚ religion ਆਦਾ ਸੀ, cultural history ਥੋੜੀ ਬਾਲੀ ਆ ਜਾਂਦੀ ਸੀ। And I really enjoyed that, and then I went to do on an MA in Indian religions at Cardiff University। That all the batch had to do a whole module on Sanskrit, and that was actually really interesting to be able to understand some of the similarities। And then I got the opportunity to do a PhD। Only I got a scholarship from the British Academy। That's nice। Because of my Jodi Meri Pelli university, the teacher, she was really interested in it as well, so she got me the scholarship। And that was in Sikh identity, that all the through, you know, learnt Gurmukhi, learnt the Punjabi script as well। The minister supervisor, he was Dr. Owen Cole,
So ਇਸ ਕੰਟਰੀ ਦੇ ਵਿੱਚ one of the first non-Punjabi ਸੀ ਜਿਨ੍ਹਾਂ ਨੇ Sikh studies ਦੇ ਉਸ ਡਾਇਰੈਕਸ਼ਨ 'ਚ ਗਏ ਸੀਗੇ. So having him as my supervisor, obviously ਉਹਦੇ ਨਾਲ ਕਿੰਨੀਆਂ opportunities ਹੋਰ arise ਹੋ ਗਈਆਂ. And then really enjoyed the PhD. But did your parents understand that ਤੁਸੀਂ ਕੀ ਕਰ ਰਹੇ ਹੋ? Because Yeah, that time maybe they knew what you're doing. They knew. They were 100% supportive. They were supportive, Hanji, Hanji. I mean, at some point I wasn't quite sure whether I wanted to actually go, solely down the religious studies route or whether I wanted to do something else. But actually, once I completed my undergraduate, I felt that actually this is really something I want to do, which is then why I went on to do the MA in Indian religions, where my thesis was on issues around caste among Sikhs. That all the supervisors, Terry Thomas, ਜਿਨ੍ਹਾਂ ਨੇ Open University ਲਈ ਕਿੰਨਾ ਕੁਛ ਲਿਖਿਆ. He wrote whole new modules for Sikhi at the Open University. And then, and then ultimately I knew that this was, I wanted to have a career in religion. At that time, obviously Sikh studies baad the bech aayi once I did my PhD. And I was, more and more interested in writing things, exploring things. Because in our community, kafi kosh siga at that time, this was like 21 years ago. So at that time, kafi kosh anecdotal si, we just presume it's like this, we just presume it's like that. So did a PhD through idda siga ke I got the opportunity to do real research, and really explore what the texts have to say, go out into the community, or take interviews karke, to explore ke what is the essence of Sikh identity. That all for my PhD, that topic see, which then I edited into a book. That also I've written some more books since then, and some journal articles, all kind of concentrating around Sikhs and various issues and challenges that we face as a community. ਜਿਹੜਾ ਤੁਸੀਂ ਕਰ ਰਹੇ ਹੋ, it's incredible. ਮੈਂ ਹਮੇਸ਼ਾ ਕਹਿੰਦਾ ਕਿ ਬਹੁਤ ਇੰਟਰਸਟ ਹੋਇਆ, and you were focused from very young age ਕਿ ਤੁਸੀਂ this is what you want to do. This is not a very common thing that application ਕਰਨਾ ਚਾਹੁੰਦੇ. Why is that? Because I can maybe count on hand ਕਿ ਕਿੰਨੇ ਬੰਦੇ ਹੈਗੇ ਨੇ. That is not a lot. Hanji, so ਇਸ country ਦੇ ਵਿੱਚ UK ਦੇ ਵਿੱਚ it's not as strong a discipline as it is in the United States. So United States ਦੇ ਵਿੱਚ various universities ਜਿਨ੍ਹਾਂ ਨੂੰ ਕਿੰਨਾ ਚਿਰ ਹੋ ਗਿਆ, probably 30 years, 30 ਸਾਲ ਹੋ ਗਏ ਆ Sikh studies ਕਰਦੇ ਹਨ. ਉੱਥੇ Sikh studies ਦੇ chairs ਵੀ ਹੈਗੇ ਆ, so 7-8 chairs ਹੈਗੇ at the moment. But ਇੱਥੇ ਇਸ country ਦੇ ਵਿੱਚ ਜਿਸ time ਤੇ ਮੈਂ ਆਪਣੀ PhD ਕੀਤੀ ਸੀ in Sikh studies, although I think ਅਸੀਂ ਮਸੀ 3-4 ਜਾਣੇ ਸੀ ਜਿਨ੍ਹਾਂ ਨੇ solely Sikh studies ਉੱਤੇ ਆਪਣਾ ਕੰਮ ਕੀਤਾ. But to be honest with you, in 2021, 2022, ਕਾਫੀ PhD students ਹੁਣ ਨਵੇਂ ਆ ਰਹੇ ਆ in the field of Sikh studies. But ਜਿੱਦਾਂ ਬਾਕੀ the disciplines, it's not as strong as that. So academic ਤੌਰ ਤੇ I would say Sikh studies ਵੱਧ ਤੋਂ ਵੱਧ 40 ਸਾਲ ਪੁਰਾਣਾ ਹੋਣਾ as a discipline. So it's still relatively new in academia, but it's growing. There's a lot more interest in it. The fact that in the UK we've got the very first centre for Sikh and Punjabi studies shows that actually there is that kind of need for it, there is that demand for it, which is something that was being backed up by the University of Wolverhampton. When and why did you decide to move from Wales? What was the reason there? I simply got married. Oh, My really? husband was from England. Uh-huh. So at that time I had a PhD complete kar rahi sigi. I was almost finished, but kind of getting married just put it back about 6-7 months. So he was from England, so I ended up back in England. So what I gather, ਤੁਸੀਂ ਜਦੋਂ start ਦਾ ਦੱਸ ਰਹੇ ਹੋ, ਜਦੋਂ ਤੁਸੀਂ ਇਹਦੇ 'ਚ ਚਲੇ ਗਏ in that particular field ਦੇ ਵਿੱਚ, you seem to enjoy it thoroughly. Absolutely. And this is why there was, you did not look back. No. Because every step, every day was something different for you, a different adventure ਹੁੰਦਾ ਸੀ ਤੁਹਾਡੇ ਲਈ, and you wanted to grab everything. The other thing I said in the beginning, ਜਦੋਂ ਮੈਂ short introduction ਦਿੱਤੀ ਸੀ, ਜਿੱਦਾਂ ਕਈ ਲੋਕ ਕੁਛ you got an MBE, ਉਹਦੇ ਬਾਰੇ ਗੱਲ ਕਰਾਂਗੇ, ਜਿਹੜਾ ਤੁਹਾਨੂੰ last House of Lords award ਮਿਲਿਆ, we'll talk about that as well. Time ਬੜੀ fast ਜਾਂਦਾ, I'm going to get as much as I can. Basically ਮੈਂ ਤਾਂ ਕੋਈ inspired ਕਰਦਾ ਕਿ there are a lot of ਮੇਰੇ ਜਿਹੜੇ guest ਆਉਂਦੇ ਨਾ, ਤੁਸੀਂ ਘਰ ਬੈਠੇ ਹੁੰਦੇ ਕਿ ਦਫਾ ਬੰਦਾ ਸੋਚ ਲੈਂਦਾ ਕਿ ਮੈਂ ਕੀ ਕਰਾਂ. Please listen to my guests, because if you think this is something even you were interested or you want to follow it now, it probably can change your life. ਪਤਾ ਜਦੋਂ ਤੁਸੀਂ ਕੋਈ ਚੀਜ਼ ਦੇਖਦੇ ਨਾ ਬਾਈ ਚਾ, actually I followed you on the Twitter and Facebook. This is the first time I started taking interest ਕਿ ਤੁਸੀਂ ਕੀ ਕਰਦੇ ਹੈਗੇ ਹੋ. So this is how I followed.
ਮੈਂ ਇੱਕ ਬੰਦਾ ਮੈਂ ਪੰਜਾਬੀ 'ਚ ਕਹਿੰਦੇ ਮੈਂ ਸ਼ਿਕਾਰ ਕਰਦਾ ਮੈਂ ਖੇਲਦਾ ਕਿੱਥੋਂ ਬੰਦਿਆਂ ਨੂੰ ਲੱਭਾਂ ਮੈਂ and this is how I find guests like yourself and very fortunately on the party ਜਿਹੜੀ ਸੀਗੀ House of Lords we met you there together and ਜਦੋਂ ਤੁਹਾਡੀ ਨਾ ਕੋਈ ਸ਼ਰਧਾ ਹੁੰਦੀ ਹੈ ਨਾ God will make things happen honestly ਮੈਂ ਇੱਕ ਦੋ ਕਈ ਦਫਾ ਤੁਸੀਂ communicate ਕਰਦੇ ਹੋ ਨਾ because you're so busy maybe you didn't answer me back maybe I didn't put myself forward as I should have done it so ਉਹਦੇ 'ਚ ਨਾ delay ਹੋ ਗਈ ਥੋੜੀ until we met at the House of Lords ਤੇ ਹੁਣ ਜਿਹੜੇ ਹੈਗੇ ਨੇ ਤੁਹਾਡੀ sorry are you got a family your own ਹਾਂਜੀ yes ਲੜਕੀਆਂ ਕੌਣ ਹੈਗੇ ਹਾਂਜੀ ਮੇਰੀ ਦੋ ਲੜਕੀਆਂ ਤਾਂ ਇੱਕ ਲੜਕਾ ਮੇਰੀ ਐਲਡੈਸਟ ਉਹ ਆਪਣੀ ਸੈਕੰਡ ਈਅਰ ਆਫ ਯੂਨੀਵਰਸਿਟੀ 'ਚ ਵਾ ਜਿਹੜੀ ਮੇਰੀ ਯੰਗੈਸਟ ਵਾ ਔਨ ਹੋਪਫੁਲੀ ਸੈਪਟੈਂਬਰ ਦੇ ਵਿੱਚ ਯੂਨੀਵਰਸਿਟੀ ਚਲ ਜਾਣਾ ਤਾਂ ਜਿਹੜਾ ਯੰਗੈਸਟ ਉਹ ਹਾਲੇ ਸੈਕੰਡਰੀ ਸਕੂਲ ਹੈ what is mother ਦਾ ਕੋਈ ਇਨਫਲੂਐਂਸ ਹੈਗਾ ਕਿ ਉਹ ਅਪਲਾਈ ਕਰ ਰਹੇ ਨੇ not really ਜਿਹੜੇ ਉਹ ਕੋਰਸ ਕਰਨਾ ਚਾਹੁੰਦੇ ਆ ਛੋਟਾ ਤਾਂ ਹਾਲੇ ਛੋਟਾ ਆ ਬਟ ਜਿਹੜੀ ਐਲਡੈਸਟ ਵਾ ਸ਼ੀ ਇਜ਼ ਲੁਕਿੰਗ ਐਟ criminal psychology and forensics, which is completely different. Very nice. The Jerry. मेरा favorite subject. Oh, is it? Oh, right. Okay. मेरा favorite है. The Jerry Gabli है, वो जाना चाहती है economics ਦੇ ਵਿੱਚ. The shorter हाले पता नहीं. He probably, he wants to be a footballer, but let's see how life goes. Anji, but the humanities I'll katwa. They've got more mathematical kind of science minds. I'm not putting the parents down actually, पर मैं ना जरी survey कोई डिस्कवर करना चाहूँ ना चीज़ा कई पेरेंट्स नहीं बहुत पढ़े लिखे सी जो दसी इंडिया तो आए फर्स्ट जनरेशन बट द किड्स हैविंग बोर्न हियर दे डन वेरी वेल या बेशक उन्होंने पेरेंट्स को कोई गाइडेंस नहीं मिली कोई उन्होंने इदा का नहीं पता लगा सी कि मैं किदा करा दे जस्ट फाउंड देमसेल्व्स रास्ता कि कितने जाना है बट देन सम अदर पीपल लाइक योरसेल्फ हु आर प्रोफेशनल्स नाउ विद ऑल दी अवार्ड्स वगैरह MBA वगैरह एंड your children in particular जब मैं गल करा or people in your shoes वो बच्चा दी challenge हो जाता कि they need to at least do better than you or if not better at least थोड़े stage दे ऊपर isn't that encouragement for the children really? I hope it's motivation for them. Motivation, especially for my daughters, to see that this we're in an age, we're in an environment where your education thoda encourage hunda regardless of je tusi female or je male. So I really hope they see what I've achieved as maybe motivation that they too all be achieve kar sakdiyan as females because ਜਦੋਂ ਮੈਂ ਯੂਨੀਵਰਸਿਟੀ ਸ਼ੁਰੂ ਹੋਈ ਸੀ ਆਪਣੇ ਸਾਰੇ I was the first ਕਿੰਨੇ generations ਤੋਂ ਆਪਣੀ ਕਜ਼ਨਾਂ ਤੋਂ ਵਿੱਚ ਵੀ ਯੂਨੀਵਰਸਿਟੀ ਜਾਣ so that had some of its challenges but the fact ਕਿ ਮੇਰੇ parents were always supportive whatever they want to do they in terms of education ਸਾਨੂੰ ਕੋਈ ਨਹੀਂ ਰੁਕਾਵਟ ਸੀਗੀ and I hope that's rubbed off to my children as well that they well, not only for children the people are just as I said watching us it's eye opening but then bada honestly ਮੈਂ ਹਮੇਸ਼ਾ ਕਹਿੰਦਾ ਨਾ sometimes ਤੁਸੀਂ ਕਿਤੇ ਬੈਠੇ ਹੋ ਨਾ ਜਦੋਂ ਵੀ ਤੁਹਾਡੇ ਲਾਈਫ ਸਕਸੈਸ ਹੁੰਦੇ ਨਾ ਤੁਸੀਂ ਸੋਚਦੇ ਯਾਰ if I had not gone there ਮੈਨੂੰ end se hona you sitting here today because I met you at the House of Lords ਕੋਈ ਨਾ ਕੋਈ ਬਹਾਨਾ ਹੁੰਦਾ ਹੈ ਸੋ somebody sitting at home ਮੈਨੂੰ ਨਾ ਥੋੜਾ ਬਹੁਤਾ ਤੁਸੀਂ ਦੱਸੋ ਜਿਹੜੇ ਤੁਸੀਂ ਨਾ ਲਾਈਕ ਉਹਦਾ ਜੁਅਲ ਅਵਾਰਡ ਵਗੈਰਾ ਸੀਗਾ ਐਂਡ ਦੀ ਯੂਨੀਵਰਸਿਟੀ ਸੈਂਟਰ ਫॉर ਦੀ ਸਿੱਖ ਪੰਜਾਬੀ ਥੋੜਾ ਬਹੁਤਾ ਐਕਸਪਲੇਨ ਕਰੋ ਕਿ what you actually do ਹਾਂਜੀ ਸੋ ਜਿਹੜਾ ਸੈਂਟਰ ਫॉर ਸਿੱਖ ਪੰਜਾਬੀ ਸਟੱਡੀਜ਼ ਵਾ ਇਹ ਯੂਨੀਵਰਸਿਟੀ ਦੀ from the university initiative ਆਇਆ ਸੀ ਸੋ ਇਹ ਸੈਂਟਰ 2018 ਚ ਖੁੱਲਿਆ ਸੀ simply because Wolverhampton ਦੀ ਜਿਹੜੀ ਸਿੱਖ ਕਮਿਊਨਿਟੀ ਆ ਉਹ ਵੈਸਟ ਲੰਡਨ ਤੋਂ ਬਾਅਦ is the second largest yes ਹਾਂਜੀ ਤੇ ਪੰਜਾਬੀ actually Wolverhampton ਦੇ ਵਿੱਚ second most spoken language ਵੀ ਹੈਗੀ oh that's good so which is great so university ਨੇ ਇਹ ਮੌਕਾ ਦੇਖਿਆ they saw it as an opportunity and because ਜਿਹੜੀ ਮੇਰੀ discipline ਵਾ ਨਾ so academia ਦੇ ਵਿੱਚ ਤੁਹਾਡੀ ਜਿਹੜਾ expertise discipline ਹੁੰਦੀ ਹੈ so ਮੇਰੀ discipline ਹੈਗੀ ਆ Sikh studies but generally wider religion but ਉਹਦੇ ਵਿੱਚ Sikh studies ਸੋ ਉਹਦੇ ਥਰੂ ਅਸੀਂ ਕਿੰਨਾ ਕੰਮ ਕੀਤਾ ਕਿੰਨੀ ਜਿੱਦਾਂ ਸੋਸ਼ਲ ਇਵੈਂਟਸ ਕੀਤੀਆਂ ਸੋ ਉਹਦੇ ਕਰਕੇ ਜਿਹੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸੀਗੇ ਇੱਕ ਦਿਨ ਬਸ ਉੱਦਾਂ ਹੀ ਆਪਣੇ ਆਫਿਸ ਨੂੰ ਬੁਲਾਇਆ ਕਹਿੰਦੇ ਕਿ ਜੇ ਅਸੀਂ UK ਦੇ ਵਿੱਚ ਸੈਂਟਰ ਫॉर ਸਿੱਖ ਪੰਜਾਬੀ ਸਟੱਡੀ ਸ਼ੁਰੂ ਕਰ ਦਈਏ would you be interested I said of course I'd be interested that's nice and this was like a dream come true because it's something that I've always wanted to do but ਮੇਰੇ ਤਰ੍ਹਾਂ ਜਿਹੜੇ ਬਾਕੀ ਦੇ ਇੱਥੇ ਉਹ ਸਿੱਖ ਸਟੱਡੀਜ਼ ਦੇ ਸਕਾਲਰ ਗਏ ਇੱਕ ਦੋ ਗਏ ਆ the only opportunity has ever been America ਜਿੱਥੇ 7-8 chairs ਹੈਗੀਆਂ Sikh studies and I always wanted to have a chair in Sikh studies and
if that meant having to, you know, go elsewhere, well, maybe that was the only option. But this was like a godsend, you know, कि actually, you know, ਇੱਥੇ ਦੀ university ਚ ਤੇ ਮੈਂ based ਵਾ, ਉਹ ਮੈਨੂੰ ਪੁੱਛ ਰਹੀ ਹੈ if I'd be interested in a Centre for Sikh and Punjabi Studies, and it was absolutely amazing. So ਅਸੀਂ ਥੋੜੀ ਜਿਹੀ market survey ਕੀਤੀ to explore ਕਿ ਇਸ kind of centre ਦੀ ਲੋੜ ਹੈਗੀ ਆ, and the response was absolutely phenomenal. It was just great. You know, and 2018 ਦੇ ਵਿੱਚ ਫਿਰ finally launch ਹੋਇਆ, ਉਹ launch ਕਰਨ ਨੂੰ ਸਤਿੰਦਰ ਸਰਤਾਜ ਆਏ ਸੀਗੇ to launch it, which shows the level of interest. And to be honest with you, ਉਦੋਂ ਤੋਂ ਹੁਣ ਤੱਕ ਲੈ ਕੇ it's been such an amazing journey. I don't see it as work. You know, I see it as something that I enjoy so much, but I have the luxury of labelling it up as my daytime job as well. So it's you know, great. to see, you give fact and figures about the Wolverhampton. I was even surprised to see कि Punjabi is the second largest. ਤੁਹਾਡੇ ਪਾਸ ਕੋਈ UK ਦਾ ਕੁਝ ਹੋਰ figure ਜਿਹਦਾ, what is the other town? I was thinking the South was the number one, and then there are some other places in Birmingham as well, which could be the second and third. Yeah. No, I mean, according to statistics, so ਜਿੱਦਾਂ ਆਪਣੇ ਇਕੱਲੇ council ਨੇ ਆਪਣੇ statistics ਇਕੱਠੇ ਕਰਦੇ ਆ, and that depends on the size of the city or the town, the population, Exactly, etc. exactly. So ਉਹਦੇ ਮੁਤਾਬਿਕ Wolverhampton has the Punjabi is the second spoken language. But ਜੇ ਤੁਹਾਨੂੰ ਚੇਤਾ ਹੋਵੇ ਜਿਹੜਾ ਪਿਛਲਾ ਸਰਵੇ ਸੀਗਾ 2011 ਦਾ, ਉਹਦੇ ਵਿੱਚ Punjabi fell to third level nationally. So ਹੁਣ ਜਦੋਂ 2021 the census the results ਨਿਕਲੀਆਂ, hopefully it's gained its second position nationally again. You speak beautiful Punjabi. Now, having lived in Wales, ਤੁਸੀਂ ਕਿੱਦਾਂ learn ਕੀਤੀ? Obviously ਤੁਹਾਡੇ parents ਤੇ busy ਸੀਗੇ ਆਪਣੇ ਕੰਮਾਂ ਕਾਰਾਂ ਦੇ ਵਿੱਚ. There's no other schools, ਕੋਈ ਗੁਰੂ ਘਰ ਨਹੀਂ ਸੀਗਾ ਤੁਹਾਨੂੰ teach ਕੀਤਾ. And I'm sure you read and write perfect Punjabi. Now, because you got degrees and award ਵਗੈਰਾ, how did you manage to do that? So ਸਾਡੀ ਨਾਨੀ ਸਾਡੇ ਨਾਲ ਰਹਿੰਦੇ ਹੁੰਦੇ ਸੀਗੇ. So obviously Coventry ਦੇ ਵਿੱਚ ਅਸੀਂ 1985 ਚ Coventry ਤੋਂ ਗਏ. So ਉੱਥੇ ਪੰਜਾਬੀ ਸਕੂਲ ਅਸੀਂ ਜਾਂਦੇ ਹੁੰਦੇ ਸੀ, ਮੈਂ ਤੇ ਮੇਰੀਆਂ ਭੈਣਾਂ ਤੇ ਮੇਰੇ cousins. ਤਾਂ believe it or not, ਅਸੀਂ ਮੈਂ ਤੇ ਮੇਰੀਆਂ ਭੈਣਾਂ ਇੱਥੇ ਦੀਆਂ born ਵਾ, by the time we started school, ਸਾਨੂੰ English ਦਾ ਇੱਕ ਲਫ਼ਜ਼ ਨਹੀਂ ਬੋਲਣਾ ਆਉਂਦਾ ਹੁੰਦਾ ਸੀ. Really? We were fluent in Punjabi. How can be that possible? You know, we completely spoke Punjabi at home. And this is because ਸਾਡੀ ਨਾਨੀ ਸਾਡੇ ਨਾਲ ਰਹਿੰਦੀ ਸੀ, ਮੇਰੇ ਮੰਮੀ ਡੈਡੀ ਇੰਡੀਆ ਤੋਂ ਆਏ ਸੀ, ਬਹੁਤ ਛੋਟੇ ਹੁੰਦੇ ਆਏ ਸੀ. They were teenagers when they came to this country, you know. But ਫਿਰ ਵੀ ਘਰ ਅਸੀਂ ਪੰਜਾਬੀ ਬੋਲਦੇ ਹੁੰਦੇ ਸੀ. ਹੁਣ ਵੀ ਅਸੀਂ ਘਰ ਜ਼ਿਆਦਾ ਕਰਕੇ ਪੰਜਾਬੀ ਬੋਲੀ ਦੀ ਆ, you know, especially ਜਦੋਂ ਤੁਸੀਂ you were chosen as the Inspiration Woman of the Year 2020. Tell me about that. I'm inspired very much. I'm sure people at home as well. So, ਹਾਂਜੀ ਉਹ award ਆਈ ਸੀਗੀ from Asian Today, which is one of the largest media channels, kind of publicity channels, printed media in the UK. Yeah, I was surprised that I was nominated as Inspiration Woman of the Year. It's a nice accolade to have. You know, award millionaire, and then you were a professor. ਤੁਸੀਂ ਆਪਣੀ ਯੂਨੀਵਰਸਿਟੀ ਦੇ ਵਿੱਚ ਵੀ ਕਾਫੀ ਕੁਝ ਕਰਦੇ, ਜੂਅਲ ਅਵਾਰਡ ਮਿਲਿਆ, and then you managed to obtain the honours list, which MBE as well. And how did that come across? I mean, you know, all of this is kind of, you know, I really do feel in my life, whenever one door closes, another one automatically opens. You know, I 100% believe in that. Oh, absolutely. So university pronto pella, I did a teacher training course to become a secondary school teacher. By that time, my two eldest daughters born ho gayiyan si, and I thought, okay, and I just finished my PhD when my eldest daughter 3 ਮਹੀਨੇ ਦੀ ਸੀ, that's when I completed it. And so ਉਹ ਜਿਹੜੇ ਪਹਿਲੇ ਸਾਲ ਉਹਨਾਂ ਦੇ ਨਾ, I really wanted to spend as much time as I possibly could, so I decided to take a teaching course. ਤੇ ਉਹਦੇ ਨਾਲ ਜਿਹੜੀ ਮੇਰੀ ਪਹਿਲਾ teaching position ਸੀ, ਉਹ ਇੱਥੇ ਸੀ actually at the Heathland School in Hounslow. Really? It was an absolutely fantastic experience, but personal circumstances ਦੇ ਕਰਕੇ we had to ਸਾਨੂੰ ਵਾਪਸ Midlands ਨੂੰ ਜਾਣਾ ਪਿਆ. But ਜਦੋਂ ਤੁਸੀਂ ਆਪਣਾ ਪਹਿਲਾ ਸਾਲ ਟੀਚਿੰਗ ਦਾ ਕਰਦੇ, ਤੁਹਾਨੂੰ ਲਗਾਤਾਰ 3 ਸਕੂਲਾਂ 'ਚ ਲਗਾਤਾਰ ਸਾਲ ਲੈ ਕਰਨਾ ਪੈਂਦਾ ਆ. ਸੋ ਜਦੋਂ ਮੈਨੂੰ ਇੱਥੋਂ ਹੀਥਲੈਂਡ ਤੋਂ ਜਾਣਾ ਪਿਆ, ਇੰਸਟੈਂਟਲੀ ਇੱਕ ਜੌਬ ਲੈਸਟਰ 'ਚ ਸ਼ੁਰੂ ਹੋ ਗਈ ਸੀ. ਉਹ ਇਕੱਲੇ ਇੱਕ ਟਰਮ ਦੀ ਸੀ, ਮੈਟਰਨਿਟੀ. ਜਿੱਦਾਂ ਉਹ ਮੁੱਕਣ ਵਾਲੀ ਸੀ, ਇੰਸਟੈਂਟਲੀ ਨੋਟਿੰਗਹਮ ਦੇ ਵਿੱਚ ਫੁੱਲ ਟਾਈਮ ਪੋਜੀਸ਼ਨ ਖੁੱਲ੍ਹ ਗਿਆ. So ਜਿਹੜਾ ਮੇਰਾ ਸਾਲ ਮੈਨੂੰ ਕਰਨਾ ਪੈਣਾ ਸੀ, although it was in 3 separate schools in 3 separate cities, ਕਿਸੇ ਨਾ ਕਿਸੇ ਤਰ੍ਹਾਂ. You know, ਤੁਸੀਂ ਬੜੀ ਅੱਛੀ ਗੱਲ ਕਹੀ, ਮੈਂ ਇਸ ਬੜਾ ਬਲੀਵ ਕਰਦਾ. ਜਦੋਂ ਵੀ ਤੁਹਾਡੇ ਕੋਈ ਹਾਸਤਾ ਹੁੰਦਾ, ਕੋਈ ਤੁਹਾਡੇ ਕੋਲੋਂ ਰੱਬ ਚੀਜ਼ ਲੈਂਦਾ ਨਾ,
don't ਬੰਦਾ disheartened ਹੋ ਜਾਂਦਾ naturally, but ਉਹਦਾ ਮਤਲਬ ਹੁੰਦਾ ਕਿ maybe he going to give you something better. ਹਾਂਜੀ Yeah, ਉਹਦੇ ਤੇ ਨਹੀਂ ਅਸੀਂ ਹੋਣਾ ਚਾਹੀਦਾ, disappoint ਨਹੀਂ ਹੋਣਾ ਚਾਹੀਦਾ, always look, stay positive and be positive. ਕੁਛ ਨਾ ਕੁਛ ਦਾ ਬੱਚਾ ਕਰੇਗਾ, ਜੋ ਵੀ ਹੁੰਦਾ ਉਹਦਾ ਕੋਈ ਮਕਸਦ ਹੀ ਹੁੰਦਾ, ਉਹਦਾ ਰੀਜ਼ਨ ਬਿਹਾਈਂਡ ਇਟ. ਟਾਈਮ ਬੜੀ ਫਾਸਟ ਜਾ ਰਿਹਾ, ਮੇਰੇ ਬੜੇ ਕੁਐਸਚਨ ਮੈਂ ਬਾਅਦ 'ਚ ਗੱਲ ਕਰਾਂਗਾ, ਲੇਕਿਨ ਜਦੋਂ ਤੁਹਾਨੂੰ did you see yourself ਕਿ ਤੁਹਾਨੂੰ ਜੋ ਵੀ ਮਿਲ ਰਿਹਾ when you were doing start ਦੇ ਵਿੱਚ ਕਿ ਤੁਹਾਨੂੰ ਇਹ ਮਿਲੇਗਾ ਸਾਰਾ ਕੁਛ award ਵਗੈਰਾ? No, not really. ਜਿੱਦਾਂ ਨਾ ਮੈਂ ਕਿਹਾ ਕਿ Sikh studies has been ਮੇਰਾ passion ਸੀ, ਹਾਂ. ਕਿੰਨੇ ਚਿਰਾਂ ਦਾ, ਤੇ I really ਮੇਰੇ ਲਈ ਬਹੁਤ important ਕਿ ਜਿਹੜਾ ਮੈਂ say for example ਮੈਂ book ਲਿਖਾਂ ਜਾਂ ਮੈਂ journal article ਲਿਖਾਂ ਜਾਂ ਮੈਂ ਕੋਈ event ਕਰਾਂ, it's not enough ਜੇ ਉਹ ਬਸ ਇੱਕ ਦੋ academics ਹੀ ਪੜ੍ਹਨ. For me ਜਿਹੜਾ ਮੈਂ ਕੰਮ ਕਰਦੀ ਹਾਂ ਉਹਦਾ impact community ਤੇ ਹੋਣਾ ਬਹੁਤ important ਵਾ. So for example ਜੇ ਮੈਂ report ਲਿਖੀ ਹੈ, say for example, it's not enough ਕਿ ਇੱਕ ਦੋ ਲੋਕੀ ਪੜ੍ਹ ਕੇ that's it, it sits on a shelf for the rest of its life. ਉਹ ਜਿਹੜਾ ਮੈਂ ਲਿਖਿਆ ਐਕਸੈਟਰਾ, ਉਹ ਮੈਂ ਕੋਸ਼ਿਸ਼ ਕੀਤੀ ਹੈ ਕਿ ਕਮਿਊਨਿਟੀ ਦੇ ਵਿੱਚ ਉਹਦੀ dissemination ਕਿਸੇ ਨਾ ਕਿਸੇ ਤਰ੍ਹਾਂ ਕਾਫੀ ਵੱਡੇ ਲੈਵਲ ਤੇ ਹੋਵੇ, and which is what's happening. Good. So ਬਾਕੀ came as a result of that, I guess. I'll tell you what we'll do, we'll have a little break. Time bੜੀ fast ਜਾ ਰਿਹਾ, ਬੜੇ ਸਾਰੇ ਸਵਾਲ ਹੈ, ਮੈਂ ਕਾਫੀ ਕੁਝ ਤੁਹਾਨੂੰ ਪੁੱਛਣਾ because I'm very inspired, very ਥੋੜੀ ਜਿਹੀ ਬ੍ਰੇਕ ਲੈ ਕੇ ਅਸੀਂ ਵਾਪਸ ਆਉਂਦੇ ਹਾਂ. ਪਲੀਜ਼ ਕੀਪ ਵਾਚਿੰਗ, ਡੋਂਟ ਗੋ ਟੂ ਫਾਰ. ਸਤਿ ਸ਼੍ਰੀ ਅਕਾਲ ਜੀ. ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ. ਵੈਲਕਮ ਬੈਕ ਇਨ ਦ ਸੈਕੰਡ ਪਾਰਟ. ਮੈਂ ਹਮੇਸ਼ਾ ਕਹਿੰਦਾ ਨਾ ਕਿ ਹੋਪ ਤੁਸੀਂ ਸਟਾਰਟ ਤੇ ਲਾਇਆ ਕਰੋ, ਹੋਪ ਤੁਸੀਂ ਮਿਸ ਨਹੀਂ ਕੀਤਾ ਹੋਏਗਾ. Anyway, this will go into the YouTube later on for you to watch it. ਪਰ ਹਮੇਸ਼ਾ ਅੱਛਾ ਲੱਗਦਾ ਜਦੋਂ ਲਾਈਵ ਸ਼ੋ ਹੁੰਦਾ ਪਿਆ ਤੁਸੀਂ ਵਾਚ ਕਰਿਆ ਕਰੋ, ਬੜਾ ਇੰਟਰਸਟਿੰਗ, ਬੜੇ ਲੋਕੀ ਧਿਆਨ ਨਾਲ ਜੁੜਦੇ ਨੇ. ਥੈਂਕ ਯੂ. ਔਰ ਮੈਨੂੰ ਫੀਡਬੈਕ ਦਿਆ ਕਰੋ ਹਮੇਸ਼ਾ ਕਿ ਤੁਹਾਨੂੰ ਸ਼ੋ ਕਿੱਦਾਂ ਦਾ ਲੱਗਿਆ. ਕੋਈ ਗਲਤੀ ਹੋਵੇ ਪਲੀਜ਼ ਡੂ ਪਿਕ ਅਪ ਦ ਮਿਸਟੇਕਸ. ਮੈਨੂੰ ਉਹਦੇ 'ਤੇ ਬਿਹਤਰ ਹੁੰਦਾ, ਬੰਦੇ ਨੂੰ ਇਨਕਰੇਜਮੈਂਟ ਹੁੰਦੀ ਕਿ ਤੁਸੀਂ ਸ਼ੋ ਨੂੰ ਕਿੱਦਾਂ ਬਿਹਤਰ ਬਣਾ ਸਕਦੇ ਹੋ. ਚਲੋ ਮੈਂ ਬਹੁਤ ਫਾਇਦਾ ਉਠਾ ਰਿਹਾ ਆਪਣੀ ਡਾਕਟਰ ਉਪਿੰਦਰ ਜੀ ਦਾ. ਵੈਰੀ ਇੰਟਰਸਟਿੰਗ, ਵੈਰੀ ਇੰਸਪੀਰੇਸ਼ਨਲ ਹੈਗਾ. ਤੇ ਥੋੜ੍ਹੇ ਬੜੇ ਪਤਾ ਇੱਕ ਘੰਟਾ ਇੱਦਾਂ ਲੱਗਦਾ ਕਿ 10 ਮਿੰਟ ਦੇ ਵਿੱਚ ਇੱਕ ਘੰਟਾ ਖਤਮ ਹੋ ਗਿਆ. ਐਂਡ ਦਿਸ ਇਜ਼ ਵਾਟ ਵੀ ਜਸਟ ਟਾਕਿੰਗ ਇਨ ਦ ਬ੍ਰੇਕ. ਯੂ ਨੋ ਹੁਣ ਜਿਹੜਾ ਮੈਂ ਥੋੜ੍ਹਾ ਬਹੁਤਾ ਹੁਣ ਦੇਖਣਾ ਪੈਂਦਾ ਬਿਕੋਜ਼ ਆਈਵ ਟਾਕਡ ਅਬਾਊਟ ਯੂ ਵੈਰੀ ਮਚ. ਵਾਈ ਡਿਡ ਯੂ ਡੂ ਇਟ, ਹਾਊ ਡਿਡ ਯੂ ਡੂ ਇਟ, ਤੁਸੀਂ ਕੀ ਕੁਛ ਅਚੀਵ ਕੀਤਾ ਹੈਗਾ. ਹੁਣ ਜਿਹੜਾ ਮੈਂ ਇਹ ਵੀ ਤੁਹਾਨੂੰ ਪੁੱਛਿਆ ਸੀ ਕਿ ਤੁਹਾਡਾ ਫਿਊਚਰ ਕੀ ਹੈਗਾ. ਹੁਣ ਜਿਹੜਾ ਤੁਹਾਡਾ ਸੈਂਟਰ ਹੈਗਾ ਉੱਥੇ ਵਾਟ ਡਜ਼ ਇਟ ਡੂ, ਕਿੰਨੇ ਬੰਦੇ ਤੁਸੀਂ ਅਕੋਮੋਡੇਟ ਕਰਦੇ ਆ, ਐਂਡ ਹਾਊ ਆਰ ਯੂ ਹੈਲਪਿੰਗ ਦ ਯੰਗਰ ਜਨਰੇਸ਼ਨ ਨਾਓ. There's a help on hand. You didn't have no help at the time, but you still done the masters and PhD and everything else. ਮੈਨੂੰ ਉਹਦੇ ਬਾਰੇ ਥੋੜਾ ਦੱਸੋ. ਹਾਂਜੀ, yeah. So center ਦੇ through ਅਸੀਂ ਸ਼ੁਰੂ ਕੀਤਾ ਸੀ MA in Sikh studies. So ਉਹ ਜਿੱਦਾਂ taught modules ਆ ਤਾਂ ਉਹਦੇ ਵਿੱਚ ਇੱਕ dissertation ਵੀ ਸੀ. ਕੋਵਿਡ ਦੇ ਕਰਕੇ ਉਹ ਸਾਨੂੰ ਥੋੜ੍ਹੇ ਚਿਰਾਂ ਲਈ ਪੋਜ਼ ਕਰਨਾ ਪਿਆ ਕਿ ਯੂਨੀਵਰਸਿਟੀ ਨੇ ਕਿੰਨੇ ਕੋਰਸਿਸ ਪੋਜ਼ ਕਰਨੇ ਪਏ ਬਿਕਾਜ਼ ਆਫ ਦ ਸਿਚੁਏਸ਼ਨ. ਲੇਕਿਨ ਅਸੀਂ ਚਾਹੁੰਦੇ ਹਾਂ ਕਿ ਅਗਲੇ ਸਾਲ ਅਸੀਂ ਉਹਨੂੰ ਫਿਰ ਰਿਜੂਵਨੇਟ ਕਰਦੇ ਹਾਂ. ਤਾਂ ਉਹਦੇ ਵਿੱਚ ਕੰਟੈਂਪਰਰੀ ਸਿੱਖੀ, ਹਿਸਟੋਰੀਕਲ ਸਿੱਖੀ, ਟੈਕਸਚੁਅਲ ਸਿੱਖੀ, ਸਾਰੀ ਕੁਛ ਉਹਦੇ ਵਿੱਚ ਸਟੱਡੀ ਕੀਤੀ ਜਾਂਦੀ ਸੀਗੀ. ਤਾਂ ਉਹਦੇ ਵਿੱਚ ਸਟੂਡੈਂਟਾਂ ਨੂੰ ਫਿਰ ਇੱਕ 60,000 ਵਰਡ ਦਾ ਡਿਸਰਟੇਸ਼ਨ ਲਿਖਣ ਦੀ ਫਿਰ ਓਪਰਚੁਨਿਟੀ ਮਿਲਦੀ ਆ ਫਾਈਨਲ ਮੋਡਿਊਲ ਦੇ ਵਿੱਚ. ਤੇ PhD ਸਟੂਡੈਂਟ ਸਾਡੇ ਗਰੋਇੰਗ ਨੰਬਰ ਹੈਗੇ ਆ. ਸੋ ਲਾਸਟ ਵੀਕ ਸਾਡੀ ਇੱਕ PhD ਸਟੂਡੈਂਟ ਪਾਸ ਹੋ ਗਈ ਆਪਣੇ ਥੀਸਿਸ ਦੇ ਵਿੱਚ. ਤਾਂ ਦੇਖਿਆ ਸੀ ਕਿ ਸਿੱਖੀ ਦੀ ਐਟੀਟਿਊਡ ਕੀ ਹੈ ਟੂਵਰਡਸ ਮੈਂਟਲ ਹੈਲਥ. ਤਾਂ ਓਬਵੀਅਸਲੀ ਕੋਵਿਡ ਦੇ ਕਰਕੇ ਕਾਫੀ ਵੱਡਾ ਇਸ਼ੂ ਆ ਸਾਡੀ ਕਮਿਊਨਿਟੀ ਦੇ ਵਿੱਚ. ਤਾਂ ਜਿਹੜਾ ਉਹਦਾ ਥੀਸਿਸ ਉਸ ਇਹ ਵੀ ਦੇਖਦੀ ਸੀ ਕਿ ਜਦੋਂ ਸਪੋਰਟ ਮਿਲਦੀ ਆ ਕਮਿਊਨਿਟੀ ਦੇ ਵਿੱਚ, ਕਦੀ ਕਦੀ ਉਹ ਥੋੜ੍ਹੀ ਜਿਹੀ ਐਪਰੀਹੈਂਸ਼ਨ ਹੋ ਜਾਂਦੀ ਆ ਉਹ ਸਪੋਰਟ ਲੈਣ ਵਾਸਤੇ. ਸੋ ਉਹ ਕਾਹਤੇ ਹੋ ਰਿਹਾ ਆ. ਤਾਂ ਸਿੰਪਲ ਫੈਕਟ ਇਹ ਆ ਕਿ ਜਦੋਂ ਆਪਣਾ ਉਹ ਰਿਸਰਚ ਕਰਦੀ ਸੀ, ਕੱਲੇ 4 ਦਿਨਾਂ ਦੇ ਵਿੱਚ ਉਹਨੂੰ ਓਵਰ 1000 ਰਿਸਪੌਂਸਿਸ ਆਈਆਂ. Really? So that really shows ਕਿ this is a topic ਜਿਹੜਾ ਸਾਨੂੰ ਡਿਸਕਸ ਕਰਨਾ ਚਾਹੀਦਾ ਕਿ up until now ਸਾਡੇ ਕੋਲ ਕਾਫੀ anecdotal information ਸੀ. ਸੋ ਉਹਦੇ ਰਿਸਰਚ ਦੇ ਵਿੱਚ ਸਾਨੂੰ ਅਗਲੇ ਸਾਲ 1.5 ਸਾਲ ਦੇ ਵਿੱਚ ਉਹ ਬੁੱਕ ਦੇ ਵਿੱਚ ਪਬਲਿਸ਼ ਕਰੂੰਗੀ, ਜਰਨਲ ਆਰਟੀਕਲਸ ਕਰੂੰਗੀ, ਹੋਪਫੁਲੀ ਇੱਦਾਂ ਦੀਆਂ ਸ਼ੋਜ਼ ਵੀ ਉਹ ਕਰੂੰਗੀ ਜਿਹਦੇ ਵਿੱਚ ਆਪਣਾ ਰਿਸਰਚ ਸ਼ੇਅਰ ਕਰ ਸਕਦੀ ਹਾਂ. ਸੋ ਉਹਦਾ ਮੀਨਿੰਗ ਇਹ ਆ ਕਿ ਐਕਚੁਅਲੀ ਹੁਣ ਸਾਡੇ ਕੋਲ ਸਟੈਟਿਸਟੀਕਲ ਐਵੀਡੈਂਸ ਵੀ ਹੈਗਾ ਫॉर what she's doing. ਸੋ ਜਿਹੜੇ ਬਾਕੀ ਦੇ ਸਟੂਡੈਂਟ ਵੀ ਆ, ਇੱਕ ਸਟੂਡੈਂਟ ਕਰ ਰਹੀ ਆ ਕਿ ਕੀਰਤਨ ਦਾ ਟ੍ਰੈਡੀਸ਼ਨ ਚੇਂਜ ਹੋਇਆ ਆ, ਹੋ ਰਿਹਾ ਆ, ਤਾਂ ਉਹਦਾ ਪਰਸਪੈਕਟਿਵ ਕੀ ਆ ਟੂਵਰਡਸ ਆਲ ਆਫ ਦੈਟ. ਤਾਂ ਇੱਕ ਹੋਰ ਸਟੂਡੈਂਟ ਉਹ ਕਰ ਰਿਹਾ ਹੈਗਾ ਆ ਐਲਕੋਹਲ ਡਿਪੈਂਡੈਂਸੀ ਪੰਜਾਬੀ ਸਿੱਖ ਮੇਲ ਅਤੇ ਫੀਮੇਲਸ ਦੇ ਵਿੱਚ ਵੀ. ਤਾਂ ਇੱਕ ਕਰ ਰਹੀ ਹੈਗੀ ਆ ਕਿ ਸੋਸ਼ਲ ਮੀਡੀਆ ਅਤੇ ਬੋਡੀ ਇਮੇਜ ਮੈਂਟਲ ਹੈਲਥ 'ਤੇ ਕੀ ਇਫੈਕਟਸ ਕਰ ਸਕਦੀ ਹੈ. ਸੇ ਫੋਰ ਐਗਜ਼ਾਮਪਲ ਕਦੀ ਅਸੀਂ ਹੱਸ ਕੇ ਕਹਿ ਦਿੰਦੇ ਕਿ ਆਂਟੀ ਕਹਿੰਦੀ ਤੇਰਾ ਭਾਰ ਵੱਧ ਗਿਆ ਜਾਂ ਤੇਰਾ ਭਾਰ ਘੱਟ ਗਿਆ ਐਕਸੈਟਰਾ. ਉਹ ਕੋਈ ਹੱਸ ਕੇ ਕਹਿ ਸਕਦਾ, ਬਟ ਐਕਚੁਅਲੀ ਉਹਦਾ ਇਫੈਕਟ ਯੰਗ ਪਰਸਨ ਦੇ ਉੱਤੇ ਮਾਈਂਡ ਦੇ ਉੱਤੇ ਕੀ ਹੋ ਸਕਦਾ ਇਟਸ ਐਕਚੁਅਲੀ ਕੁਆਇਟ
is quite disturbing. All the research is ਇਸ ਤੌਰ ਤੇ ਜਾ ਰਿਹਾ ਤੇ within the next 3 weeks ਸਾਡੇ ਕੋਲ 10 ਹੋਰ students ਸ਼ੁਰੂ ਹੋਣ ਲੱਗਿਆ. So actually centre ਦੇ through we've got a really good body of research coming through. So obviously ਜਿਹੜੇ ਇਹ student ਆ ਉਹਨਾਂ ਨੇ ਜਿਹੜੇ ਸਾਡੇ ਕੋਲ already ਹੈਗੇ ਆ ਉਹਨਾਂ ਨੇ ਕਿੰਨੇ international conferences ਦੇ ਉੱਤੇ ਆਪਣਾ research ਕੀਤਾ ਆ. So California ਪਸ਼ੌਰਾ ਸਿੰਘ ਉਹਨਾਂ ਦੇ ਨਾਲ ਪ੍ਰੋਫੈਸਰ ਪਸ਼ੌਰਾ ਸਿੰਘ every 2 ਸਾਲ conference ਕਰਦੇ ਆ ਅਮਰੀਕਾ ਤੋਂ ਕੈਲੀਫੋਰਨੀਆ ਤੋਂ ਜਿਹੜੇ ਸਾਡੇ ਸਟੂਡੈਂਟ ਆ ਉਹਦੇ ਉੱਤੇ ਵੀ ਪ੍ਰੈਜ਼ੈਂਟ ਕਰਦੇ. ਅਸੀਂ ਵੀ 3 ਦਿਨਾਂ ਦਾ ਕਾਨਫਰੰਸ ਕੀਤਾ ਸੀ. ਸੋ ਬੇਸਿਕਲੀ ਇਹਦਾ ਕਹਿੰਦਾ ਇਹ ਆ ਕਿ ਜਿਹੜਾ ਰਿਸਰਚ ਵਾ ਉਹ ਹੋਰ ਹੋ ਹੀ ਜਾਂਦਾ ਆ ਵਿਦਿਨ ਸਿੱਖ ਸਟੱਡੀਜ਼. ਅਤੇ ਜਦੋਂ ਅਸੀਂ ਅਗਲੇ ਜਨਰੇਸ਼ਨ ਦੀ ਗੱਲ ਕਰੀਏ ਜਦੋਂ ਅਸੀਂ ਗੱਲ ਕਰੀਏ ਅਸੀਂ ਕਲਚਰ ਹੈਰੀਟੇਜ ਕਿੱਦਾਂ ਟਰਾਂਸਮਿਟ ਕਰੀ ਦੀ ਹੈ ਨੈਕਸਟ ਜਨਰੇਸ਼ਨ ਨੂੰ ਇਹਦੇ ਵਾਸਤੇ ਸਾਨੂੰ ਕਿੰਨੇ ਪ੍ਰੋਜੈਕਟ ਮਿਲੇ ਆ ਫੰਡਡ. ਸੋ ਫੋਰ ਐਗਜ਼ਾਮਪਲ ਜਿਹੜੀ ਯੂਨੀਵਰਸਿਟੀ ਆ ਉਹਦੇ ਕੋਲ ਐਵਰੀ ਸਾਲ ਓਪਰਚੁਨਿਟੀ ਹੁੰਦੀ ਆ ਬਿਡ ਕਰਨ ਦੀ ਫੰਡਸ ਲਈ ਅਤੇ ਪਿਛਲੇ ਸਾਲ ਉਹਨਾਂ ਨੇ ਸਾਨੂੰ 1.1 ਮਿਲੀਅਨ ਪਾਊਂਡਸ ਦਿੱਤੇ ਆ ਫॉर अ डिजिटल ਹਿਊਮੈਨਿਟੀਜ਼ ਪ੍ਰੋਜੈਕਟ. ਤਾਂ ਉਹਦੇ ਵਿੱਚ ਜਿਹੜਾ ਡਿਜੀਟਲ ਪੰਜਾਬੀ ਪ੍ਰੋਜੈਕਟ ਔਰ ਦੈਟਸ ਗੋਇੰ ਟੂ ਬੀ ਦ ਫਲੈਗਸ਼ਿਪ ਆਫ ਇਟ. ਸੋ ਇਹ ਹੈਗਾ 3 ਸਾਲਾਂ ਦਾ ਪ੍ਰੋਜੈਕਟ. ਤਾਂ ਇਹਦੇ ਵਿੱਚ ਜਿੱਦਾਂ ਕਈ ਐਂਸ਼ੀਅੰਟ ਟੈਕਸਟਸ ਨੇ ਜਿਹੜੇ ਐਕਸੈਸਿਬਲ ਨਹੀਂ ਹੁੰਦੀ. ਫੋਰ ਐਗਜ਼ਾਮਪਲ ਸ਼ਾਇਦ ਕੋਈ ਸ਼ਾਹਮੁਖੀ ਸਕ੍ਰਿਪਟ ਹੋਣ ਕੋਈ ਗੁਰਮੁਖੀ 'ਚ ਹੋਣ ਕੋਈ ਦੇਵਨਾਗਰੀ ਸਕ੍ਰਿਪਟ ਹੋਣ ਪਰ ਇਹਨੂੰ ਐਕਸੈਸਿਬਿਲਿਟੀ ਅਸੀਂ ਕਿੱਦਾਂ ਕਰ ਸਕਦੇ ਸੋ ਦਾ ਜਿਹੜੇ ਕਮਿੰਗ ਜਨਰੇਸ਼ਨਸ ਉਹਦੇ ਵਿੱਚ ਲੋਸਟ ਨਾ ਕਿਤੇ ਹੋ ਜਾਵੇ. ਯੂ ਨੋ ਫੋਰ ਐਗਜ਼ਾਮਪਲ ਟੇਲਸ ਲਾਈਕ ਹੀ ਰਾਂਝਾ ਸਹੀ ਫੋਰ ਐਗਜ਼ਾਮਪਲ ਤਾਂ ਯੂ ਨੋ ਜਿਹੜੇ ਸੈਕਰਡ ਰਾਈਟਿੰਗਸ ਵਾ ਇਹ ਸਾਰੇ ਅਸੀਂ ਡਿਜੀਟਲਾਈਜ਼ ਕਰਨੇ ਆ ਥਰੂ ਦਿਸ ਪ੍ਰੋਜੈਕਟ. ਤਾਂ ਜਿਹੜੀ ਸਾਡੀ ਰਿਸਰਚ ਐਸੋਸੀਏਟ ਸ਼ੀਜ਼ ਐਬਸੋਲਿਊਟਲੀ ਐਕਸਲੈਂਟ. ਸੋ ਉਹ ਸਾਡੇ ਨਾਲ ਥੋੜ੍ਹੇ ਮਹੀਨੇ ਹੋਏ ਆ ਸ਼ੁਰੂ ਹੋਏ ਨੂੰ. ਉਹ ਵੀ ਅਕਾਲ ਚੈਨਲ ਦੇ ਉੱਤੇ ਆਪਣੀ ਸ਼ੋਅ ਕਰਦੀ ਆ. I won't necessarily say who it is just now. But ਇਸ ਕਰਕੇ ਸਾਡੇ ਕੋਲ we've got so many projects going on at the moment. ਤੇ NHS ਤੋਂ ਸਾਨੂੰ ਮਨੀ ਮਿਲੀ ਸੀਗੀ ਫੰਡਿੰਗ ਮਿਲੀ ਸੀਗੀ organ donation awareness ਕਰਨ ਲਈ. ਉਹ ਵੀ ਹੁਣ next few weeks ਅਸੀਂ ਉਹ different ਗੁਰਦੁਆਰਿਆਂ 'ਚ ਜਾ ਕੇ ਉਹਦਾ ਡਿਸੈਮੀਨੇਸ਼ਨ ਕਰੂੰਗੇ. ਤਾਂ ਯੂ ਨੋ ਉਹਦੇ ਲਈ ਕਿੰਨੇ ਜਿੱਦਾਂ ਪੋਸਟ ਕਾਰਡ ਅਸੀਂ ਪ੍ਰੋਡਿਊਸ ਕੀਤੇ ਇਹਦੇ ਵਿੱਚ ਇਸ ਪੈਕ ਦੇ ਵਿੱਚ 9 ਪੋਸਟ ਕਾਰਡ ਵਾ ਇਕੱਲੇ organ ਲਈ. ਤਾਂ ਇਕੱਲੇ ਪੋਸਟ ਕਾਰਡ ਉੱਤੇ ਲਿਖਿਆ ਕਿ ਕਿੱਦਾਂ ਸਿੱਖੀ ਇੰਡੋਰਸ ਕਰਦੀ ਆ organ donation. ਤਾਂ ਹੋਰ ਵੀ ਕਿੰਨੇ ਆ ਬਰਮਿੰਘਮ ਸਿਟੀ ਕਾਊਂਸਲ ਲਈ ਅਸੀਂ ਹੈਲਥੀ ਟੂਲ ਕਿਟ ਲਿਖਿਆ ਆ. ਟੈਲਫੋਰਡ ਐਂਡ ਰੀਕਨ ਸਕੂਲਸ ਤੁਹਾਨੂੰ ਚੇਤਾ ਹੋਊਗਾ ਕਿ ਕੁਛ ਸਾਲ ਪਹਿਲਾਂ ਇੱਕ ਟੈਲਫੋਰਡ ਦੇ ਮੁੰਡੇ ਦੀ ਬੁਲੀਇੰਗ ਇਨਸੀਡੈਂਟ ਵਾਇਰਲ ਚੱਲ ਗਿਆ ਸੀ. ਸੋ ਐਜ਼ ਅ ਰਿਜ਼ਲਟ ਆਫ ਦੈਟ ਅਸੀਂ ਜਿਹੜੇ ਟੈਲਫੋਰਡ ਦੇ ਪ੍ਰਾਇਮਰੀ ਅਤੇ ਸੈਕੰਡਰੀ ਸਕੂਲ ਅਸੀਂ ਉਹਨਾਂ ਦੀ ਆਡਿਟ ਕੀਤੀ ਸੀ ਕਿ ਉਹ ਸਿੱਖਾਂ ਬਾਰੇ ਕਿੱਦਾਂ ਪੜ੍ਹਾਉਂਦੇ ਆ. ਤਾਂ ਉਹ ਫਿਰ ਅਸੀਂ ਰਿਪੋਰਟ ਲਿਖੀ ਆ ਤਾਂ ਉਹ ਕਾਊਂਸਲ ਨੂੰ ਵਾਪਸ ਗਈ ਆ. ਤਾਂ ਸਾਡਾ ਐਂਬੀਸ਼ਨ ਇਹ ਆ ਕਿ ਹੁਣ ਉਹ ਹੀ ਟੈਂਪਲੇਟ ਯੂਜ਼ ਕਰਕੇ ਜਿਹੜੇ ਬਾਕੀ ਦੇ UK ਦੇ ਕਾਊਂਸਲ ਆ ਸਹੀ ਫੋਰ ਐਗਜ਼ਾਮਪਲ ਲਾਈਕ ਹਾਊਂਸਲੋ ਬਰਮਿੰਘਮ ਐਕਸੈਟਰਾ ਉਹ ਹੀ ਟੈਂਪਲੇਟ ਦਾ ਰਿਸਰਚ ਕਰਕੇ ਅਸੀਂ ਬਾਕੀ ਦੇ ਸਕੂਲਾਂ ਦੇ ਵਿੱਚ ਵੀ ਦੇਖੀਏ ਕਿ ਸਿੱਖਾਂ ਦੇ ਬਾਰੇ ਕਿਹੜੇ ਰਿਸੋਰਸਿਸ ਯੂਜ਼ ਹੋ ਰਹੇ ਆ ਐਂਡ ਹਾਊ ਸਿੱਖੀ ਕਿੱਦਾਂ ਪੜ੍ਹਾਈ ਜਾਂਦੀ ਹੈ ਇਨ ਮੇਨ ਸਟਰੀਮ ਬ੍ਰਿਟਿਸ਼ ਸਕੂਲਸ. ਇਹ ਚੀਜ਼ ਦੀ ਬੜੀ ਲੋੜ ਹੈ ਬਿਕੋਜ਼ ਯੂ ਸੀ ਇੱਦਾਂ ਨਾ ਹੋਵੇ ਕਿ ਪੰਜਾਬੀ ਥੋੜ੍ਹੇ ਸਾਲਾਂ ਤੱਕ ਖਤਮ ਹੋ ਜਾਵੇ. ਯੂਰ ਇੰਸਪੀਰੇਸ਼ਨ ਓਨਲੀ ਜਦੋਂ ਤੁਹਾਨੂੰ ਕੋਈ ਫੈਸਿਲਿਟੀ ਨਹੀਂ ਤੁਸੀਂ ਲੁੱਕ ਵੇ ਯੂ ਕਮ ਡਾਊਨ ਨਾਓ ਰੀਅਲੀ ਔਰ ਤੁਸੀਂ ਆਪਣੇ ਸੈਂਟਰ 'ਚ ਹੈਗੇ ਹੋ ਐਂਡ ਟਰਾਈਂਗ ਟੂ ਬ੍ਰਿੰਗ ਦ ਯੰਗਰ ਉਹਦੇ ਜਿਹੜੇ ਹੁਣ ਤੁਹਾਡਾ ਸੈਂਟਰ ਹੈਗਾ ਆਰ ਦੇ ਓਨਲੀ ਯੰਗ ਜਨਰੇਸ਼ਨ ਜੁਆਇਨਿੰਗ ਇਨ ਔਰ ਦੇਰ ਸਮ ਓਲਡਰ ਪੀਪਲ ਐਜ਼ ਵੈਲ ਸਮ ਪੀਪਲ ਲਾਈਕ ਮੀ ਗੈਟ ਅ ਵੇਕ ਅਪ ਕਾਲ ਠੀਕ ਹੈ ਮੈਨੂੰ ਵੀ ਕਰ ਲੈਣਾ ਚਾਹੀਦਾ. ਇਟਸ ਨੈਵਰ ਲੇਟ. It's never late. It's not late. Absolutely, it's never late. ਜਦੋਂ ਮੈਂ BA ਪੜ੍ਹਾਉਂਦੀ ਹੁੰਦੀ ਸੀਗੀ religious studies ਵਿੱਚ ਹੁਣ ਤਾਂ philosophy, religion and ethics ਬਣ ਗਈ ਆ. But ਮੇਰੀ oldest student, she was 71. You know, so it's never too late. ਤਾਂ ਹੁਣ ਵੀ PhD ਲੈ you know, inquiries ਆਉਂਦੇ ਰਹਿੰਦੇ ਆ you know, from older people as well. ਤਾਂ ਮੈਂ ਬਸ ਉਹਨਾਂ ਨੂੰ ਇਹੀ ਕਹਿੰਦੀ ਹੁੰਦੀ ਕਿ ਪਹਿਲਾਂ ਤੁਸੀਂ ਆਪਣਾ topic define ਕਰ ਲਓ ਕਿ ਤੁਸੀਂ ਕੀ ਕਰਨਾ ਚਾਹੁੰਦੇ ਕਿਉਂਕਿ PhD ਦਾ ਇਹ ਆ ਕਿ ਇੱਕ ਫੀਲਡ ਦੇ ਵਿੱਚ it has to be new knowledge. ਹੈ ਨਾ ਕਿ ਤੁਸੀਂ it can be something ਜਿਹੜਾ ਲੋਕ ਡਿਸਕਸ਼ਨ ਹੋ ਰਿਹਾ but ਕਿਹੜਾ ਨਵਾਂ ਪਰਸਪੈਕਟਿਵ ਆ ਤੁਸੀਂ ਆਫਰ ਕਰ ਰਹੇ ਇਹ PhD ਉਸ ਹਿਸਾਬ ਦੇ ਨਾਲ ਪਾਸ ਹੁੰਦੀ ਹੈ ਜਾਂ ਨਹੀਂ ਪਾਸ ਹੁੰਦੀ. I want to show you a board result time ਬੜੀ ਫਾਸਟ ਜਾ ਰਿਹਾ before I miss out. ਮੈਂ ਥੋੜ੍ਹਾ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ you know like ਤੁਸੀਂ ਕਹਿੰਦੇ ਤੁਹਾਨੂੰ ਗਵਰਨਮੈਂਟ ਦੀ ਤੇ ਨੈਸ਼ਨਲ ਹੈਲਥ ਦੀ ਤੁਹਾਨੂੰ ਗ੍ਰਾਂਟ ਮਿਲਦੀ ਹੈ that grant must be a conditional that you have to fulfill something. ਹਾਂਜੀ ਸੋ ਅਚੀਵ ਕਰਨਾ ਪੈਂਦਾ ਨਾ ਕੁਛ ਉਹਦੇ ਨਾਲ. ਐਬਸੋਲੂਟਲੀ ਹਾਂਜੀ. ਸੋ ਜਦੋਂ ਤੁਸੀਂ ਫੰਡਿੰਗ ਲਈ ਅਪਲਾਈ ਕਰਦੇ ਨਾ ਉਹਦੇ ਵਿੱਚ ਇੱਕ ਸੈਕਸ਼ਨ ਹੁੰਦਾ ਆ ਕਿ ਆਊਟਪੁੱਟਸ ਤੇ ਡਿਸੈਮੀਨੇਸ਼ਨ. ਸੋ ਜੇ ਪਬਲਿਕ ਫੰਡਿੰਗ ਲਾਈਕ ਫੋਰ ਐਗਜ਼ਾਮਪਲ ਅਸੀਂ ਜਿਹੜੀ ਪੋਥੋਹਾਰੀ ਕਮਿਊਨਿਟੀ ਇੱਥੇ ਲੰਡਨ ਦੇ ਵਿੱਚ ਕਾਫੀ ਵੱਡੀ ਆ ਅਸੀਂ ਉਹਨਾਂ ਦੇ ਨਾਲ ਹੈਰੀਟੇਜ ਲੋਟਰੀ ਫੰਡਡ ਪ੍ਰੋਜੈਕਟ ਕਰ ਰਹੇ ਆ
ਉਹਨਾਂ ਦੀ ਹਿਸਟਰੀ ਚਾਰਟ ਕਰਨ ਨੂੰ, after 1947 ਕਿ ਕਿਤੇ ਗਏ, ਕਿ ਅਫਰੀਕਾ ਗਏ, ਕਿ ਇਰਾਨ ਗਏ, ਕਿ ਸਿੱਧੇ ਇੱਥੇ ਆਏ। ਸੋ ਉਹ ਬਿਕਾਜ਼ ਉਹ ਪਬਲਿਕ ਮਨੀ ਹੈ ਨਾ, ਉਹਦੇ ਵਿੱਚ ਤੁਹਾਨੂੰ ਸ਼ੋਅ ਕਰਨਾ ਪੈਣਾ ਕਿ ਤੁਸੀਂ ਪਬਲਿਕ ਨੂੰ ਕਿੱਦਾਂ ਇੰਗੇਜ ਕਰੋਗੇ। ਸੋ ਉਹਦੇ ਥਰੂ ਇੱਕ ਡਾਕੂਮੈਂਟਰੀ ਬਣਨੀ ਹੈ। Talking about engage ਕਰਨਾ, do you get a chance or do you go visit ਗੁਰੂ ਘਰ ਜਾਂ ਸਕੂਲਾਂ ਦੇ ਵਿੱਚ ਜਾ ਕੇ ਤੁਸੀਂ ਕਰਦੇ ਹੋ? Oh, absolutely, ਹਾਂਜੀ। Really? That's nice. COVID ਦੇ ਕਰਕੇ ਥੋੜਾ ਜਿਹਾ ਪੋਜ਼ ਹੋ ਗਿਆ ਸੀ, but ਅਸੀਂ definitely ਜਿਹੜਾ dissemination ਹੁਣ like for example ਜਿਹੜਾ organ donation ਵਾ ਇਸ ਸੰਡੇ ਉਹ ਸ਼ੁਰੂ ਹੋਣਾ ਹੈਗਾ ਗੁਰੂ ਤੇਗ ਬਹਾਦਰ ਗੁਰਦੁਆਰਾ ਵੁਲਵਰਹੈਂਪਟਨ ਦੇ ਵਿੱਚ, ਤਾਂ ਅਗਲੇ ਵੀਕਐਂਡ ਨਾਨਕਸਰ ਗੁਰਦੁਆਰਾ, ਉਹ ਤੋਂ ਬਾਅਦ ਬਿਲਸਟਨ ਗੁਰਦੁਆਰਾ। ਸੋ ਜਿਹੜਾ ਇਹ ਫੰਡਿੰਗ ਵਾ ਇਹ ਸਪੈਸੀਫਿਕਲੀ ਵੁਲਵਰਹੈਂਪਟਨ ਲਈ ਸੀ, but ਇਹ ਜਦੋਂ ਇਹ ਫੰਡਿੰਗ ਅਸੀਂ ਪ੍ਰੋਜੈਕਟ ਕਰ ਲਿਆ, there's nothing to stop us from taking it to other cities. Because you're doing such a good for the community, for the Punjabi, for the Sikhism ਲਈ, as an Akaal channel, I'm sure ਅਸੀਂ ਤੁਹਾਨੂੰ fully support ਕਰਾਂਗੇ। ਕਿਤੇ ਵੀ ਤੁਹਾਡਾ ਪ੍ਰੋਜੈਕਟ ਹੋਏਗਾ ਚਲੋ ਕਵਰ ਕਰਕੇ ਦੁਨੀਆ ਦਾ, because we need to promote this, ਤਾਂ ਕਿ ਸਾਡੇ ਸਾਰੇ ਬੱਚੇ ਉੱਠ ਕੇ ਨਾ ਇਸ ਰਸਤੇ ਜਾਣ, ਨਾ ਕਿ ਟੋਟਲੀ ਵੈਸਟਰਨ ਜਾ ਕੇ ਉਹਨੂੰ ਭੁੱਲ ਜਾਣ। ਦੂਸਰੇ ਹੁਣ ਕਈ ਰਿਲੀਜਨ ਜਿੱਦਾਂ ਕ੍ਰਿਸਚੀਅਨਿਟੀ ਬੜੀ ਸਟਰੋਂਗ ਜਾ ਰਹੀ ਹੈ ਬਾਹਰ, ਲੋਟ ਆਫ ਪੀਪਲ ਆਰ ਕਨਵਰਟਿੰਗ ਦੈਮਸੈਲਵਸ ਟੂ ਡਿਫਰੈਂਟ ਰਿਲੀਜਨ। ਸਾਡੇ ਰਿਲੀਜਨ 'ਚ ਕੀ ਕਮੀ ਹੈ ਕਿ ਅਸੀਂ ਕੋਈ ਦੂਜਾ ਰਿਲੀਜਨ ਸੋਚੀਏ? ਉਹਦਾ ਤਾਂ ਕੋਈ ਖਿਆਲ ਹੀ ਨਹੀਂ ਆਉਣਾ ਚਾਹੀਦਾ ਦਿਮਾਗ ਦੇ ਵਿੱਚ। ਯੂ ਆਰ ਬੋਰਨ ਐਜ਼ ਸਿੱਖ, ਯੂ ਗੋਇੰ ਟੂ ਸਟੇ ਡਾਈ ਐਜ਼ ਅ ਸਿੱਖ। ਅਤੇ ਇਹਦੇ 'ਚ ਬੜਾ ਸਟਰੋਂਗ ਹੈ, ਜਦ ਤੁਸੀਂ ਕੰਮ ਕਰਦੇ ਪੀਪਲ ਗੈਟ ਕਨੈਕਟਿਡ। ਆਪਾਂ ਕਰਦੇ ਪਹਿਲਾਂ ਥੋੜ੍ਹੇ ਜਿਹੇ ਤੁਹਾਡੇ ਵੋਟ ਬੈਕਗਰਾਊਂਡ ਦੇਖਦੇ, ਵੀ ਗੋਇੰ ਟੂ ਟਾਕ ਸਮ ਮੋਰ। ਮੈਂ ਸੁਖਦੇਵ ਨੂੰ ਕਹਾਂਗਾ ਕਿ ਤੁਹਾਡੇ ਵੋਟ ਦਿਖਾ ਦੇਣ ਜਾਂ ਪਿਕਚਰਸ। ਦਿਸ ਇਜ਼ ਵੈਨ ਯੂ ਗੋਟ ਦੀ MBE, ਹੈ? ਹਾਂਜੀ। ਕੀ ਬਾਤ ਹੈ, ਵੈਰੀ ਨਾਈਸ। How did you feel? Obviously, silly question. It was ਜਦੋਂ ਉਹ ਲੈਟਰ ਆਉਂਦਾ ਹੈ ਨਾ ਕਿ you've been awarded an MBE, ਥੋੜਾ ਜਿਹਾ surreal ਵਾ। It takes a while for it to kind sink in, of to sink in ਕਿ really, I wonder who nominated me. This is great. No, this is fantastic. It was a great day. Achha, what's this one here? This is, I think this is the influencer of the year. Achha, ਇਹ ਹੋਈ ਸੀਗੀ in Birmingham. The British Indian Awards. Achha, British Indian Awards. British Indian Awards. Next wala? ਇਹ ਵਾਲਾ? ਹਾਂਜੀ, ਸੋ ਇਹ ਫੋਟੋ ਹੈਗੀ ਆ ਸਾਡੇ ਯੂਨੀਵਰਸਿਟੀ ਦੇ ਚਾਂਸਲਰ ਵਾ ਲੋਰਡ ਸਵਰਾਜ ਪੋਲ। ਅੱਛਾ, ਰਾਜਪੂਤ। ਹਾਂਜੀ, ਇਹ ਯੂਨੀਵਰਸਿਟੀ ਦੇ ਚਾਂਸਲਰ ਵਾ। ਸੋ ਜਿਹੜਾ ਸਾਡਾ ਸੈਂਟਰ ਹੋਏ ਉਹਨਾਂ ਦੇ ਪੈਟਰਨ ਵੀ ਹੈਗੇ ਆ। ਸੋ ਇਹਨਾਂ ਦੀ ਸਪੋਰਟ ਦੇ ਨਾਲ obviously because he's at the top level at the university ਕਿੰਨਾ ਕੁਛ ਜਿਹਦਾ ਪੋਜ਼ਿਟਿਵ ਹੁੰਦਾ, ਸਪੋਰਟ ਕਿੰਨੀ ਹੈਗੀ ਆ। ਸੋ ਜਿਹੜਾ ਇਹ ਫੋਟੋ ਸੀ ਅਸੀਂ ਵੁਲਵਰਹੈਂਪਟਨ ਦੇ ਵਿੱਚ 3 ਦਿਨਾਂ ਦੀ ਸਿੱਖ ਸਟੱਡੀਜ਼ ਕਾਨਫਰੰਸ ਕੀਤੀ ਸੀ, ਤਾਂ ਉਹਦੇ ਵਿੱਚ ਸਾਰੀ ਦੁਨੀਆ ਦੇ ਜਾਣੇ ਪਛਾਣੇ ਸਿੱਖ ਸਟੱਡੀਜ਼ ਦੇ ਸਕਾਲਰਸ ਸਾਰੇ ਆਏ, from Professor Pashora Singh to Nikki Gininder Kaur, ਜਿਨ੍ਹਾਂ ਦੀਆਂ ਬੁੱਕਾਂ ਮੈਂ ਪੜ੍ਹ ਕੇ ਆਪਣੀ PhD ਕੀਤੀ, ਤੇ ਉਹ ਸਾਰੇ ਆਏ। It was the first time 1999 ਤੋਂ ਲੈ ਕੇ ਪਹਿਲਾ ਟਾਈਮ ਸੀ ਕਿ UK ਦੇ ਵਿੱਚ ਇਸ ਲੈਵਲ ਤੇ ਸਿੱਖ ਸਟੱਡੀਜ਼ ਕਾਨਫਰੰਸ। ਹਾਂਜੀ, ਸੋ ਇਹ ਸੀ ਜਿਹੜਾ ਮੋਰ ਰੀਸੈਂਟ ਵਿੱਚ ਤੇ ਅਸੀਂ ਮਿਲੇ ਸੀਗੇ। ਹਾਊਸ ਆਫ ਲਾਰਡਸ ਦੇ ਵਿੱਚ। ਹਾਂਜੀ, ਇਹ ਹਾਊਸ ਆਫ ਲਾਰਡਸ ਵਾਲੇ ਤੇ ਸੀ। ਬ੍ਰਿਟਿਸ਼ ਸਿੱਖ ਐਸੋਸੀਏਸ਼ਨ ਦਾ Sikh Jewel Award, I think November ਦੇ ਵਿੱਚ ਸੀ। Yes, I was there at the time. Yes, that's where we met. This is where we met. And this one again. ਹਾਂਜੀ, ਸੋ ਜਿਹੜੇ Council of Sikh Gurdwaras Wolverhampton, ਉਹਨਾਂ ਦੀ support has been absolutely tremendous. Really? ਉਹ ਜਿਹੜਾ ਸੈਂਟਰ ਵਾ ਉਹਦੇ ਤੇ ਇੱਕ ਐਡਵਾਈਜ਼ਰੀ ਬੋਰਡ ਵੀ ਆ, ਸੋ ਜਿਹੜੇ Council of Sikh Gurdwaras ਦੇ ਚੇਅਰ ਵਾ ਉਹਦੇ ਤੇ he's on there as well. ਸੋ ਇਹ ਉਹਲੇ ਸੀ, ਤਾਂ ਇਹ ਮਿਲੀ ਸੀ ਜਦੋਂ ਅਸੀਂ ਲਾਂਚ ਕੀਤਾ ਸੀ ਸੈਂਟਰ, ਇਹ ਅਵਾਰਡ ਉਦੋਂ ਮਿਲੀ ਸੀਗੀ। Incredible, honestly incredible, especially ਦੇਖੋ ਫੈਮਿਲੀ ਨੂੰ ਤਾਂ ਨੈਚੁਰਲੀ ਹੁੰਦਾ ਹੈ, ਕਿਉਂਕਿ ਜਿਹੜੇ ਬੱਚੇ ਮਾਂ ਹੈਗੀ ਹੈ ਜਾਂ ਤੁਹਾਡੇ ਭੈਣ ਭਰਾ ਹੈਗੇ ਨੇ ਜਾਂ ਤੁਹਾਡੇ ਰਿਸ਼ਤੇਦਾਰ ਹੈਗੇ ਨੇ, ਹਰ ਬੰਦਾ ਨਹੀਂ ਲੇਕਿਨ ਮੈਜੋਰਿਟੀ ਬੰਦੇ ਬੜਾ ਫੀਲ ਕਰਦੇ, ਪ੍ਰਾਊਡ ਫੀਲ ਕਰਦੇ ਨੇ। ਮੈਂ ਬੇਸ਼ੱਕ ਲਫ਼ਜ਼ ਪਤਾ ਕੀ ਕਹਿਣਾ ਹੁੰਦਾ, ਜਦੋਂ ਵੀ ਤੁਸੀਂ ਕਿਸੇ ਨੂੰ ਦੇਖਦੇ ਹੋ ਨਾ, ਪਲੀਜ਼ ਇੰਸਪਾਇਰ ਕਰੋ। ਜੈਲਸੀ ਵਿਲ ਨੋਟ ਟੇਕ ਯੂ ਐਨੀਵੇਅਰ। ਕੋਸ਼ਿਸ਼ ਕਰੋ ਕਿ ਮੈਂ ਇੰਸਪਾਇਰ ਹੋ ਕਿ ਮੈਂ ਆਈ ਵਾਂਟ ਟੂ ਬੀ ਸਮਥਿੰਗ ਲਾਈਕ ਸਮਬਡੀ ਲਾਈਕ ਯੂ। ਅਗਰ ਉੱਥੇ ਤੱਕ ਵੀ ਪਹੁੰਚ ਜਾਵੇ ਜੋ ਉੱਪਰ ਨਹੀਂ ਜਾਂਦਾ, ਯੂ ਹੈਵ ਮੇਡ ਅ ਬਿਗ ਡਿਫਰੈਂਸ ਟੂ ਦ ਵਰਲਡ। ਥੈਂਕ ਯੂ। ਤੁਸੀਂ ਚੁੱਪ ਕਰਕੇ ਕੁਝ ਬੋਲ। No, thank you. It's nice ਕਿ ਤੁਸੀਂ appreciate ਕਰਦੇ ਆ ਤਾਂ। ਪਤਾ ਕੀ ਹੈ, ਸਾਡਾ ਬਹੁਤ ਵੈਸਟਰਨ ਕੰਟਰੀ ਦੇ ਵਿੱਚ ਨਾ, ਜਦੋਂ ਸ਼ੁਰੂਆਤ ਦੇ ਵਿੱਚ ਪਹਿਲੀ ਸੈਕਿੰਡ ਜਨਰੇਸ਼ਨ ਆਈ ਸੀ ਨਾ, ਅਸੀਂ ਸਭ ਦੂਸਰੇ ਪਾਸੇ ਚਲੇ ਗਏ ਸੀਗੇ। ਦ ਬਿਗਰ ਥਿੰਗ ਵਾਜ਼ ਕਿ ਵੀ ਵਰ ਨਾਟ ਸਟਰੋਂਗ ਇਨਫ ਇਨ ਆਰ ਰਿਲੀਜਨ। ਜੌਬ ਕਰਕੇ, ਐਂਬੈਰਸਮੈਂਟ ਕਰਕੇ, ਕੌਨਫੀਡੈਂਸ ਨਹੀਂ ਸੀਗਾ, ਇਨਫੀਰੀਅਰਿਟੀ ਕੰਪਲੈਕਸ ਸੀਗਾ। ਸੋ ਈਜ਼ੀ ਵੇ ਸੀਗਾ ਕਿ ਚਲੋ ਵਾਲ ਕੱਟ ਦਿਓ, ਦਸਤਾਰ ਲਾ ਦੇਵੋ ਅਤੇ ਜੌਬ ਮਿਲ ਗਿਆ, ਸਾਰਾ ਕੁਛ ਹੋ ਗਿਆ। ਪਰ ਆਫਟਰ ਨਾਓ ਮੈਨੀ ਈਅਰਸ, ਵੀ ਬੀਨ ਹੇਅਰ ਸਿੰਸ ਆਲਮੋਸਟ over 100 years now, so people are learning now, and people like yourself, you're going to bring that back again.
maybe if I'm not wrong, मेरा बहुत चांस नहीं लगा इंडिया जानदा, but what I hear, what I see, and पता लगता है कि अच्छी बार foreign countries को ज़्यादा follow करते हैं than India itself. I mean, it could be the case, but definitely मैं ਇਹ ਕਹਿਣਾ ਚਾਹੂੰਗੀ ਕਿ 2019 ਦੇ ਵਿੱਚ ਮੈਂ ਇੰਡੀਆ ਗਈ ਸੀ ਸਾਡੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਨਾਲ, ਤਾਂ ਜਿਹੜੀ ਰਿਸਪੌਂਸ ਸਾਨੂੰ ਮਿਲੀ ਸੀ ਸੈਂਟਰ ਨੂੰ ਮਿਲੀ ਸੀ, it was absolutely fantastic. So ਜਿੰਨੇ ਪੰਜਾਬ ਦੇ ਸਾਰੇ ਪ੍ਰੀਮੀਅਰ ਇੰਸਟੀਟਿਊਸ਼ਨਸ ਵਾ, ਕਹਿ ਲਓ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਖਾਲਸਾ ਕਾਲਜ ਲੁਧਿਆਣਾ, ਜਲੰਧਰ, ਹੋਰ ਵੀ ਸਾਰੇ ਕਿਤੇ ਅਸੀਂ ਉਹਨਾਂ ਸਾਰਿਆਂ ਦੇ ਨਾਲ MOUs ਉਸ ਇੱਕ ਵਿਜ਼ਿਟ ਦੇ ਵਿੱਚ ਸਾਈਨ ਕੀਤੇ ਆ। ਤਾਂ ਜਿਹੜਾ ਇੰਡੀਆ ਦਾ ਮੀਡੀਆ ਉਹਨਾਂ ਨੇ ਸਾਰਾ ਕੁਛ ਪਿਕਅਪ ਕੀਤਾ ਕਿ ਬੇਸਿਕਲੀ ਇਹ UK ਦਾ, ਐਕਚੁਅਲੀ ਇਕੱਲੇ UK ਦਾ ਨਹੀਂ, ਇਹ ਯੂਰਪ ਦਾ ਪਹਿਲਾ ਸੈਂਟਰ ਵਾ ਆਫ ਇਟਸ ਕਾਈਂਡ। ਸੋ ਇਸ ਕਰਕੇ ਜਦੋਂ ਅਸੀਂ ਇੰਡੀਆ ਗਏ ਸੀਗੇ, ਪੰਜਾਬ ਗਏ ਸੀ ਸਪੈਸੀਫਿਕਲੀ ਸੈਂਟਰ ਦੀ ਜਿੱਦਾਂ ਪਬਲਿਸਿਟੀ ਕਰਨ ਨੂੰ, I can really hand on heart ਉੱਥੇ ਦਾ ਜਿਹੜੀ ਰਿਸੈਪਸ਼ਨ ਮਿਲੀ ਸੀ, it was absolutely wonderful. ਤਾਂ ਉਹਦੇ ਕਰਕੇ ਜਿਹੜਾ ਸੈਂਟਰ ਦੀ reputation, it's regional, it's national, but it's also international as well. Now, before मैं थोड़ा future ਦੇ plan ਪੁੱਛਾਂ, I think very important, ਜਦੋਂ ਵੀ ਤੁਸੀਂ ਕਿਤੇ ਜ਼ਿੰਦਗੀ 'ਚ ਅਚੀਵ ਕਰਦੇ ਹੋ, ਅਵਾਰਡ ਵਗੈਰਾ, MBE ਵਗੈਰਾ ਮਿਲਿਆ ਤੁਹਾਨੂੰ, PhD ਕੀਤੀ ਤੁਸੀਂ, and you've done all sort of things there, and you're still doing it. ਮੈਂ future ਬਾਅਦ ਪੁੱਛਾਂਗਾ, ਤੁਹਾਡੇ ਲਾਈਫ ਦੇ ਵਿੱਚ ਬੜੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ you personally want to thank, family, friends, ਰਿਸ਼ਤੇਦਾਰ, ਕੋਈ ਐਸੋਸੀਏਟਸ ਦਾ, ਕੋਈ ਵੀ ਤੁਹਾਡੇ ਜਿਹੜੇ ਜਾਣ ਪਛਾਣ ਵਾਲੇ ਤੁਹਾਡੀ ਲਾਈਫ ਦੇ ਵਿੱਚ, until to where are you today. I want you to look at the camera, take your time and please ਉਹਨਾਂ ਨੂੰ ਜੋ ਵੀ ਤੁਸੀਂ thank, giving them thanks on air. We go to 157 countries, 50 million a month, which is just under 2 million people tune in to the show. About 1 million we have on the YouTube and 2 million on the Facebook. So you got the biggest opportunity. सोच समझ के नाम ले लो, किसी का भूल ना जाओ। To be honest with you, मैं किसी ਦੇ individual names नहीं लूँगी because ਉਹਦੇ ਵਿੱਚ ਕਿਸੇ ਨਾ ਕਿਸੇ ਦੇ ਚੇਤਾ ਭੁੱਲ ਜਾਣੇ। क्योंकि मैं warn कर देता। Because over the years, ਜਦੋਂ ਮੈਂ ਆਪਣੀ PhD ਕੀਤੀ, ਸ਼ੁਰੂ ਕੀਤੀ, ਜਦੋਂ ਸੈਂਟਰ ਲਾਂਚ ਕੀਤਾ, ਇਹਦੇ ਵਿੱਚ ਕਿੰਨੇ ਸਾਰੇ ਲੋਕਾਂ ਦਾ ਸਪੋਰਟ ਦੇ ਬਗੈਰ it would never have reached where it has. But as I said, ਉਹਨਾਂ ਲੋਕਾਂ ਨੂੰ ਪਤਾ, you know who you are, the people that have supported me along the way. But I guess ਸਾਰਿਆਂ ਤੋਂ ਵੱਡਾ thanks ਜਾਂਦਾ ਹੈਗਾ ਮੇਰੀ ਫੈਮਿਲੀ ਨੂੰ। ਕੀ ਬਾਤ ਹੈ। Because ਜੇ ਮੇਰੇ parents ਨਾ supportive ਹੁੰਦੇ, ਜੇ ਮੇਰੇ in-laws ਨਾ supportive ਹੁੰਦੇ, ਜੇ ਮੇਰੀ family ਨਾ support ਹੁੰਦੀ, ਜੇ ਮੇਰੇ husband ਨਾ support ਹੁੰਦੇ, ਕਾਫੀ ਜਿੱਦਾਂ difficult ਹੋ ਜਾਣਾ ਸੀ, especially ਜਦੋਂ ਨਿਆਣੇ ਕਾਫੀ ਛੋਟੇ ਸੀਗੇ, to be able to do what I want. ਹੁਣ ਤਾਂ ਵੱਡੇ ਹੋ ਗਏ, it's easier. But ਜਦੋਂ ਨਿੱਕੇ ਨਿੱਕੇ ਸੀਗੇ, it's difficult kind of managing, being a mom, being an academic. ਤਾਂ I think as a mother, ਉਹ ਜਿਹੜੀ whole guilt ਦੀ treatment, ਉਹ ਵੀ guilt ਦੀ feeling ਉਹ ਵੀ ਆ ਜਾਂਦੀ ਹੈ ਕਿ actually, am I giving enough time into my family than I am into my career? But hand on heart, ਜਿੰਨੇ ਸਾਰਿਆਂ ਨੇ along the way support ਕੀਤਾ, ਪ੍ਰੋਫੈਸਰਾਂ ਨੇ, ਫਰੈਂਡਾਂ ਨੇ, ਯੂਨੀਵਰਸਿਟੀ ਤੋਂ ਕਿੰਨੇ colleagues ਨੇ, general community ਦੇ ਮੈਂ thanks enough ਨਹੀਂ ਕਰ ਸਕਦੀ, ਜਿਹੜੀ ਸਾਡੀ community ਤੇ support ਆਇਆ ਹੈ ਮੇਰੇ ਕੰਮ ਲਈ, center ਲਈ, that's been absolutely wonderful. Along the way challenges ਵੀ ਕਿੰਨੇ ਆਏ ਆ, of course, ਜਦੋਂ ਕੋਈ ਵੀ ਨਵੀਂ ਚੀਜ਼ ਸ਼ੁਰੂ ਕਰਨੀ ਹੁੰਦੀ ਆ, challenges, ਥੋੜੀ ਜਿਹੀ misunderstanding ਲੋਕਾਂ ਦੇ behalf ਹੁੰਦੀ ਆ, but ਮੈਂ always ਕਹਿੰਦੀ ਹੁੰਦੀ, ਜੇ ਤੁਹਾਡੇ ਕੋਲ ਕੋਈ misunderstanding, ਜੇ ਤੁਸੀਂ ਨਹੀਂ really understand ਕਰਦੇ ਕਿ ਸੈਂਟਰ ਕੀ ਕਰਦਾ ਹੈ, ਤੇ ਫੰਡਿੰਗ ਕਿੱਥੇ ਆਉਂਦੀ ਹੈ, ਪੈਸੇ ਕਿੱਥੇ ਆਉਂਦੇ ਆ, rather than ਐਵੇਂ bandwagon ਦੇ ਉੱਤੇ ਜੰਪ ਕਰਨ ਨੂੰ ਕਿ ਇੱਥੇ ਆਉਂਦੀ ਉੱਥੇ, ਤੁਸੀਂ ਡਾਇਰੈਕਟਲੀ ਮੈਨੂੰ ਪੁੱਛ ਲਓ। ਮੇਰੇ ਇੰਟਰਨੈਟ ਤੇ ਮੇਰਾ ਈਮੇਲ ਐਡਰੈਸ ਹੈਗਾ, ਆਮ ਸ਼ੋਰ ਮੇਰਾ ਫੋਨ ਨੰਬਰ ਵੀ ਉੱਥੇ ਹੈਗਾ। ਸੋ ਇਟਸ ਗੁੱਡ ਟੂ ਹੈਵ ਡਾਇਲੋਗ ਐਂਡ ਟੂ ਕਲੀਅਰ ਸਮ ਆਫ ਦ ਮਿਸਅੰਡਰਸਟੈਂਡਿੰਗ। ਸੋ ਜਦੋਂ ਅਸੀਂ ਦਿਨਾਂ ਦੀ ਕਾਨਫਰੰਸ ਕੀਤੀ ਸੀ, ਆਈ ਥਿੰਕ ਕਾਫੀ ਮਿਸਅੰਡਰਸਟੈਂਡਿੰਗ ਉਦੋਂ ਕਲੀਅਰ ਹੋ ਗਈ ਸੀਗੀ ਕਿ ਐਕਚੁਅਲੀ 100% ਫੰਡਿੰਗ ਯੂਨੀਵਰਸਿਟੀ ਤੋਂ ਆਉਂਦੀ ਆ, ਤਾਂ ਓਬਵੀਅਸਲੀ ਜਿਹੜੇ ਪ੍ਰੋਜੈਕਟਸ ਉਹਨਾਂ ਦੀ ਫੰਡਿੰਗ ਫੰਡਰਾਂ ਤੋਂ ਆਉਂਦੀ ਆ। ਐਂਡ ਇਟਸ ਗੁੱਡ ਟੂ ਐਸਟੈਬਲਿਸ਼ ਕਿ ਜਿਹੜਾ ਸੈਂਟਰ, ਇਟਸ ਆਲ ਅਬਾਊਟ ਹਾਊ ਵੀ ਪ੍ਰਮੋਟ ਸਿੱਖੀ, how we move Sikhi along into the 21st century. That ਇਸ ਕਰਕੇ ਜੇ ਕਿਸੇ ਨੂੰ ਨਹੀਂ properly understanding, ਤਾਂ by all means ਮੈਨੂੰ contact ਕਰਕੇ important ਗੱਲ ਹੈ। ਜਿੱਥੋਂ ਵੀ ਫੰਡਿੰਗ ਆਉਂਦੀ ਹੈ, ਮੈਂ ਜਦੋਂ ਤੁਹਾਨੂੰ ਪਹਿਲਾਂ ਪੁੱਛੂ ਕਿ ਲੱਕਲੀ ਮੇਰੇ ਦਿਮਾਗ 'ਚ ਆਈ ਸੀ ਗੱਲ, ਉਹ ਤੁਸੀਂ ਫੁੱਲਫਿਲ ਕਰ ਰਹੇ ਹੋ ਜੋ ਉਹਨਾਂ ਦੀ ਕੰਡੀਸ਼ਨ ਹੈਗੀ ਹੈ, ਅਦਰਵਾਈਜ਼ ਯੂ ਵਿਲ ਨਾਟ ਹੈਵ ਅ ਫੰਡਿੰਗ। ਸੋ ਬੇਸਿਕਲੀ ਯੂ ਡੂਇੰਗ ਅ ਗੁੱਡ ਜੌਬ, ਤੁਹਾਨੂੰ ਪਤਾ ਲੱਗਦਾ, ਜਸਟੀਫਾਈ ਕਰਦੇ ਨੇ ਫੰਡਿੰਗ। ਜੋ ਵੀ ਤੁਸੀਂ ਯੰਗਸਟਰਸ ਬਾਹਰ ਬੈਠੇ ਦੇਖਦੇ ਪਏ ਹੋ, ਜਿੱਥੇ ਵੀ ਦੁਨੀਆ ਦੇ ਵਿੱਚ, ਸਪੈਸ਼ਲੀ ਮੈਂ ਤੁਹਾਡੀ ਫੈਮਿਲੀ ਨੂੰ ਕਹਾਂਗਾ, ਤੁਹਾਡੇ ਬੱਚਿਆਂ ਨੂੰ, ਦੇਖੋ ਤੁਹਾਡੀ ਮਾਂ ਅੱਜ ਇੱਥੇ ਬੈਠੀ ਹੈ, ਸ਼ੀ ਇਜ਼ ਹੈਡ ਹੰਟਡ ਟੂ ਕਮ ਔਨ ਦਿਸ ਪਲੇਟਫਾਰਮ, ਤਾਂ ਕਿ ਆਪਣੀ ਸਕਸੈਸ ਸਾਰੀ ਦੁਨੀਆ ਦੇ ਨਾਲ ਸ਼ੇਅਰ ਕਰ ਸਕੇ।
one day when you finish your courses in the university, मैं उम्मीद रखदा कि तुम भी किस दिन उन्होंने भेजोगे. I'll be more than happy to talk to them and share their success with people with the worldwide. That'd be lovely, Anji. हाँ, I'm sure पता है इदां दी चीज़ां देख के तुसी मैं हमेशा कहना ना तुसी अपने बच्चे नूं खुद आना तुसी किसी भी तरह दा तुसी फील करदे हो कि तुसी got something to share with the people worldwide, please मैनू कॉल करो. I'm more than happy to give you platform. मैं लोकां नूं लभदा थक जाना लेकिन आप कोई रिंग नहीं करदा बड़े घट. Either you are shy ਜਾਂ ਲੋਕਾਂ ਨੂੰ ਹੁੰਦਾ ਕਿ maybe I got nothing to talk ਕਰਨ ਨੂੰ ਫਿਕਰ ਨਾ ਕਰੋ. ਮੈਂ ਬਥੇਰਾ ਗੱਲਾਂ ਪੁੱਛ ਕੇ ਗੱਲ ਚਾਲੂ ਹੋ ਜਾਂਦੀ ਹੈ. So how did the time went? Very quick, wasn't it? It was so quick, really. I can't believe ਸਾਨੂੰ ਨੀਲੀ ਘੰਟਾ ਹੋ ਗਿਆ. It's Honestly, gone so quickly. ਥੋੜੇ ਜਿਹੇ 5-7 ਮਿੰਟ ਰਹਿੰਦੇ ਨਾ ਹੁਣ ਤੁਸੀਂ ਨਾ I really want to know. You're doing a wonderful job. ਮੈਂ ਤਾਂ ਦਿਲੋਂ ਤੁਹਾਨੂੰ ਨਾ ਦੁਆ ਦੇਣਾ ਪਿਆ ਰੱਬ ਤੋਂ ਲੰਮੀ ਉਮਰ ਦੇਵੇ. And this is something we need people like you ਤੇ ਆਪਣੀ ਸਿੱਖੀ ਕਾਇਮ ਰਵੇ ਦੁਨੀਆ ਦੇ ਵਿੱਚ ਪੰਜਾਬੀ ਕਾਇਮ ਰਵੇ. ਫਿਊਚਰ ਪ੍ਰੋਜੈਕਟ ਕੀ ਹੈਗਾ ਤੁਹਾਡਾ? ਹਾਂਜੀ ਸਰ ਫਿਊਚਰ ਪ੍ਰੋਜੈਕਟਸ ਕਿੰਨੇ ਆ ਰਹੇ ਅਸੀਂ ਕਿੰਨੇ ਲਿਖ ਰਹੇ ਸੋ ਜਦੋਂ ਫੰਡਿੰਗ ਲਈ ਅਪਲਾਈ ਕਰੀ ਦੀ ਪ੍ਰੋਜੈਕਟ ਕਰਨ ਨਾ ਜਿਹੜੀ ਉਹ ਪ੍ਰੋਸੈਸ ਉਹ ਕਾਫੀ ਲੰਮੀ ਹੁੰਦੀ ਆ ਤੁਹਾਨੂੰ ਵੈਰੀਅਸ ਫਾਰਮਸ ਐਕਸੈਟਰਾ ਫਿਲਿੰਗ ਕਰਨੇ ਪੈਂਦੇ ਆ ਸੋ ਹੋਪਫੁਲੀ ਫਿੰਗਰਸ ਕ੍ਰਾਸਡ ਜਿਹੜਾ ਸਾਡਾ ਨੈਕਸਟ ਪ੍ਰੋਜੈਕਟ ਉਹ ਅਸੀਂ ਜਿਹੜਾ AHRC ਹੁੰਦਾ ਹੈ ਫੰਡਿੰਗ ਸਟਰੀਮ ਅਸੀਂ ਉਹਨਾਂ ਨੂੰ ਪ੍ਰਪੇਅਰ ਕਰ ਰਹੇ ਹਾਂ ਕਿ ਦੇਖੀਏ ਕਿ ਪੰਜਾਬੀ ਵੈਡਿੰਗਸ ਹਾਊ ਦੇਵ ਚੇਂਜਡ ਓਵਰ ਟਾਈਮ ਸੋ ਇਹਦੇ ਵਿੱਚ ਸ਼ਾਇਦ ਅਕਲਚਰੇਸ਼ਨ ਵੀ ਆ ਜਾਵੇ ਪਰ ਇਹਦੇ ਵਿੱਚ ਜਿੱਦਾਂ ਐਂਟਰਪ੍ਰੀਨਿਓਰਸ਼ਿਪ ਵੀ ਇੱਕ ਐਲੀਮੈਂਟ ਹੋਊਗਾ ਕਿ ਯੂ ਨੋ ਸੇ ਫॉर ਐਗਜ਼ਾਮਪਲ ਜਦੋਂ ਮੇਰੇ ਪੇਰੈਂਟਸ ਆਏ ਸੀ ਉਹਨਾਂ ਦਾ ਵਿਆਹ ਇੱਥੇ ਹੋਇਆ ਹਾਊ ਤਾਂ ਫਿਰ ਸਾਡਾ ਵਿਆਹ ਹੋਇਆ ਫਿਰ ਮੇਰੇ ਨਿਆਣਿਆਂ ਦੇ ਇੱਕ ਦਿਨ ਹੋਣਗੇ ਕਿ ਓਵਰ ਟਾਈਮ ਕਿੱਦਾਂ ਸਾਰਾ ਕੁਛ ਚੇਂਜ ਹੋ ਰਿਹਾ ਆ ਸੋ ਇਹ ਇੱਕ ਹੋਪਫੁਲੀ ਇਟਸ ਅ ਪ੍ਰੋਜੈਕਟ that will be funded ਤਾਂ ਜੇ ਕਿਸੇ ਨੂੰ ਇੰਟਰਸਟ ਹੈਗੀ ਆ ਪੰਜਾਬੀ ਵੈਡਿੰਗਸ ਦੇ ਵਿੱਚ ਜਾਂ ਐਂਟਰਪ੍ਰੀਨਿਓਰਸ਼ਿਪ ਅਰਾਊਂਡ ਵੈਡਿੰਗਸ ਅਗੇਨ ਪਲੀਜ਼ ਯੂ ਨੋ ਗੈਟ ਇਨ ਟੱਚ ਤਾਂ ਤੁਸੀਂ ਸ਼ਾਇਦ ਉਸ ਪ੍ਰੋਜੈਕਟ ਦੇ ਪਾਰਟ ਬਣ ਸਕੋ ਇੱਕ ਹੋਰ ਪ੍ਰੋਜੈਕਟ ਹੋ ਰਿਹਾ ਅਰਾਊਂਡ ਐਕਸਰਸਾਈਜ਼ ਕਿ ਗੁਰਦੁਆਰਿਆਂ ਦੇ ਕਿਹੜੇ ਚੈਲੰਜਸ ਵਾ ਕਿਹੜੇ ਨੀਡਸ ਸੋ ਉਹ ਫੰਡਿੰਗ ਆਈ ਹੈਗੀ ਆ ਵੁਲਵਰਹੈਂਪਟਨ ਦੇ ਇਸ ਆਰਗੇਨਾਈਜੇਸ਼ਨ ਨੋਨ ਐਜ਼ ਐਕਟਿਵ ਬਲੈਕ ਕੰਟਰੀ ਉਹ ਅਪ੍ਰੈਲ ਦੇ ਵਿੱਚ ਸ਼ੁਰੂ ਹੋਣਾ ਤਾਂ ਕਿੰਨੇ ਪ੍ਰੋਜੈਕਟਸ ਵਾ ਕਰਨ ਵਾਲੇ ਟੂ ਬੀ ਓਨੈਸਟ ਵਿਦ ਯੂ ਦੇਅਰ ਸੋ ਮਚ that we want to do ਤਾਂ ਉਹ ਪ੍ਰੋਜੈਕਟ ਦੀ ਆਈਡੀਆਜ਼ ਆਉਂਦੇ ਰਹਿੰਦੇ ਆ ਸੋ ਯੂਨੀਵਰਸਿਟੀ ਦੇ ਵਿੱਚ ਰੀਲੀ ਗੁੱਡ ਪ੍ਰੋਜੈਕਟ ਸਪੋਰਟ ਆਫਿਸ ਹੈਗਾ ਨਾ ਸੋ ਉਹ ਵੀ ਜਿੱਦਾਂ ਵੈਰੀਅਸ ਆਈਡੀਆਜ਼ ਦਿੰਦੇ ਰਹਿੰਦੇ ਤੇ ਕਮਿਊਨਿਟੀ ਤੋਂ ਵੀ ਕਿੰਨੀ ਵਾਰੀ ਆਈਡੀਆਜ਼ ਆਉਂਦੇ ਆ ਤਾਂ ਸੋ ਅਗੇਨ ਜੇ ਕਿਸੇ ਦੇ ਕੋਲ ਆਈਡੀਆਜ਼ ਹੈਗੇ ਕਿ ਐਕਚੁਅਲੀ ਇੱਦਾਂ ਦਾ ਪ੍ਰੋਜੈਕਟ ਹੋਣਾ ਚਾਹੀਦਾ ਜਾਂ ਆਹ ਹੋਣਾ ਚਾਹੀਦਾ ਪਲੀਜ਼ ਅਗੇਨ ਗੈਟ ਇਨ ਟੱਚ ਤਾਂ ਤੁਹਾਡੇ ਆਈਡੀਆਜ਼ ਅਸੀਂ ਡਿਸਕਸ ਕਰ ਸਕਦੇ ਹਾਂ ਤਾਂ ਫਿਰ ਡਿਸਕਸ ਕਰ ਸਕਦੇ ਕਿ ਕਿਹੜਾ ਬੈਸਟ ਫੰਡਰ ਹੋਊਗਾ ਉਸ ਪ੍ਰੋਜੈਕਟ ਲਈ You know, Opinder ji, मैं ना बड़े गेस्ट लेके आना from different places, lodge, MP वगैरह थोड़े वर्गे guests, businessmen and people from the British forces, army होई, navy होई, police होई, जेडे भी बच्चे घर बैठे मैं उन्हें इंस्पायर कर दे. You are sitting here now, there are a lot of people sitting at home. Akaal Channel हमेशा तुहानू कनेक्शन दिंदी है, तुहानू रस्ता दिखांदी है. You know, at least ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਨਾ, you come out the front door, ਤੁਹਾਨੂੰ ਨਹੀਂ ਪਤਾ ਮੈਂ ਲੈਫਟ ਟਰਨ ਕਰਕੇ ਰਾਈਟ ਜਾਣਾ. ਮੈਂ ਉਹ ਤੁਹਾਨੂੰ ਕਹਾਂ ਘਰ ਦੇ ਅੰਦਰ ਹੀ ਬੈਠੇ ਰਹੋ ਟਿਊਨ ਇਨ ਟੂ ਦ ਅਕਾਲ ਚੈਨਲ ਉਹ ਤੁਸੀਂ ਦੇਖੋ ਤੁਹਾਨੂੰ ਰਸਤਾ ਅਸੀਂ ਦਿਖਾਵਾਂਗੇ ਗਿਵ ਅਸ ਅ ਕਾਲ ਜਿੱਦਾਂ ਦੀ ਤੁਹਾਨੂੰ ਲੋੜ ਹੈਗੀ ਕਿਸੇ ਤਰ੍ਹਾਂ ਦਾ ਤੁਸੀਂ ਪ੍ਰੋਫੈਸ਼ਨ ਕਰਦੇ ਜਿੱਦਾਂ ਦੇ ਮੈਂ ਗੈਸਟ ਲੈ ਕੇ ਆਉਂਦਾ ਬੜਾ ਇੱਜ਼ਤ ਹੈਗੀ ਹੈ ਅਕਾਲ ਚੈਨਲ ਦੀ ਕਿ ਸਾਡਾ ਨਾਮ ਬੜਾ ਬਣਿਆ ਵੀ ਇਹਦਾ ਬ੍ਰਾਂਡਡ ਟੀਵੀ ਵਰਲਡ ਵਾਈਡ ਦੇ ਵਿੱਚ ਨਾਮ ਹੈਗਾ ਤਾਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇੱਦਾਂ ਦੇ ਅਸੀਂ ਕੰਮ ਕਰੀਏ ਕਿ ਤੁਹਾਨੂੰ ਅੱਛੇ ਪ੍ਰੋਜੈਕਟ ਲੈ ਕੇ ਆਈਏ ਤਾਂ ਕਿ ਤੁਹਾਡਾ ਵੀ ਆਪਣਾ ਕੁਛ ਨਾ ਕੁਛ ਬੱਚੇ ਪੜ੍ਹ ਸਿੱਖਣ ਕੁਛ ਮੇਰੇ ਕੋਲ ਰਹਿ ਗਏ ਹੋਏ ਅਪਿੰਦਰ ਜੀ ਦੀ ਤੁਸੀਂ ਪਹਿਲੇ ਤਾਂ ਮੈਂ ਨਾ ਆ ਕੇ ਪਹਿਲਾਂ ਤੁਹਾਨੂੰ ਬਿਫੋਰ ਟਾਈਮ ਰੀਅਲੀ ਰਨ ਆਊਟ I really appreciate ਕਿ ਤੁਸੀਂ ਐਫਰਟ ਕਰਕੇ ਬੜੀ ਦੂਰੋਂ ਆਏ ਹੋ she had few meetings morning ਅੱਜ ਰਾਤੀ ਲੇਟ ਹੋ ਗਏ ਨੇ and she got a long way to go ਮੈਂ ਰੀਅਲੀ ਕਹਿੰਦਾ ਕਿ ਇੰਨਾ ਹਿੰਮਤ ਕਰਕੇ ਆਉਂਦੇ ਨੇ ਤੇ ਮੇਰਾ ਇੱਜ਼ਤ ਕਰਦੇ ਨੇ ਚੈਨਲ ਦੀ ਮੇਰੀ ਇੱਜ਼ਤ ਕਰਦੇ ਨੇ ਬਾਕੀ ਜਿਹੜੇ ਤੁਸੀਂ ਕਰਦੇ ਤੁਸੀਂ ਬੈਠੇ ਹੋ ਆਪਣੀ ਸਕਸੈਸ ਆਪਣਾ ਜੋ ਵੀ ਇਹਨਾਂ ਨੇ ਦੁਨੀਆ 'ਚ ਕੀਤਾ ਹੈ ਤੁਹਾਨੂੰ ਸ਼ੇਅਰ ਕਰਦੇ ਨੇ ਤਾਂ ਕਿ ਹੋਪਫੁਲੀ ਤੁਸੀਂ ਉੱਠ ਕੇ ਕੁਛ ਇੱਦਾਂ ਦਾ ਕੰਮ ਕਰੋਗੇ if she is able to change one life ਜਿਹੜੇ ਵੀ ਤੁਸੀਂ ਦੇਖਦੇ ਹੋ and I think ਜੋ ਵੀ ਤੁਸੀਂ ਜ਼ਿੰਦਗੀ 'ਚ ਪੜ੍ਹਿਆ ਤੁਹਾਡੇ ਕੰਮ ਆ ਗਿਆ ਸਾਰਾ Definitely, ਹਾਂਜੀ ਜੋ I suppose ਜਦੋਂ ਤੁਹਾਡੇ ਕੋਲ aspiration ਹੁੰਦਾ if you've got good people around you if you've got good mentors ਤੁਹਾਡੇ ਹੈਗੇ ਆ then nothing is not achievable ਹਾਂਜੀ So ਤੁਸੀਂ ਹਾਲੇ ਮੈਨੂੰ ਲੱਗਦਾ you're not stopping anywhere you got big plans there's no opportunity to stop yet there's still so much going on there's still so much to no ਪਰ ਵੱਡੀ ਗੱਲ ਹੈ ਜਦੋਂ ਤੁਸੀਂ ਕੁਝ ਕਰਦੇ ਹੋ ਤੁਸੀਂ enjoy ਕਰਦੇ ਹੋ why do you want to stop it has you know it's been such a wonderful journey and experience you know it's like a bit like an adventure you know you do one thing you want to do something else ਅੱਜ ਵੀ ਜਿੰਨੀਆਂ meetings London ਦੇ ਵਿੱਚ ਹੋਈਆਂ they've sowed the seeds for future projects you know and it's all really exciting but you see what you're doing you're enjoying it ਤੁਸੀਂ success ਕਰਦੇ ਹੋ ਤੁਸੀਂ achieve ਕਰਦੇ ਹੋ
and you're lively. ਤੁਸੀਂ smile ਲੱਗਿਆ, ਤੁਸੀਂ contented ਹੈਗੇ ਹੋ life ਦੇ ਵਿੱਚ, because what you're doing, you achieving it, ਉਹ ਤੁਹਾਨੂੰ satisfaction ਮਿਲਦੀ ਪਈ ਹੈਗੀ. ਹਾਂਜੀ, yeah, absolutely. You know, obviously it's hard work as well sometimes. Naturally, ਹੈ ਨਾ? naturally. But ਜਦੋਂ ਤੁਸੀਂ, if you really enjoy something, as I said, it gives you that energy that you need to be able to complete it. And you know, ਜਿਹੜਾ support ਮਿਲਦਾ, that's more important than absolutely anything. Absolutely. So you know, ਜਿੱਦਾਂ ਮੈਂ ਕਿਹਾ ਕਿ it's really good to identify yourself with a good mentor earlier on. You know, somebody that understands ਕਿ ਤੁਸੀਂ ਕਿੱਦਾਂ, what you want to do, what's the best way to do it. And it's really important to surround yourself with good people as well. People who are going to support you and not hold you back in any way. ਇੱਕ ਸਾਡੇ ਬੜੀ ਆਦਤ ਹੁੰਦੀ ਹੈ, ਟਾਈਮ ਬੜੀ ਫਾਸਟ ਜਾ ਰਿਹਾ, ਵੀ ਕਮਿੰਗ ਟੂ ਦ ਐਂਡ ਆਫ ਦ ਸ਼ੋ. ਅਸੀਂ ਕ੍ਰਿਟੀਸਾਈਜ਼ ਬੜਾ ਕਰਦੇ ਹਾਂ ਕਿ ਤੁਹਾਨੂੰ ਇਹ ਕਰਨਾ ਚਾਹੀਦਾ, ਤੁਹਾਨੂੰ ਇਹ ਕਰਨਾ ਚਾਹੀਦਾ. ਮੈਂ ਕਹਿੰਦਾ ਗੈਟ ਅਪ ਐਂਡ ਮੇਕ ਅ ਚੇਂਜ. ਤੁਸੀਂ ਖੁਦ ਚੇਂਜ ਕਰੋ ਨਾ. ਅਗਰ ਤੁਸੀਂ ਚੇਂਜ ਲੈ ਕੇ ਆਉਣਾ ਚਾਹੁੰਦੇ ਹੋ, ਡੂ ਅ ਚੇਂਜ ਯੂਰਸੈਲਫ. ਲੋਕਾਂ ਨੂੰ ਪਿੱਛੇ ਲਗਾਓ ਆਪਣੇ. ਹਾਂਜੀ, Be a leader. absolutely. Yeah, definitely. You know, ਜੇ ਤੁਸੀਂ ਕੁਛ ਕਰਨਾ ਚਾਹੁੰਦੇ, you know, you can't really wait around for other people to do it for you. You know, for example, ਜਿਹੜੇ ਹੁਣ ਅਸੀਂ project ਕਰਨਾ ਚਾਹੁੰਦੇ ਸੀ, we wanted to do them, so we applied for the funding. You know, you get rejected from one funder, it's fine. ਜਿਹੜੀ ਉਹਨਾਂ ਦੀ feedback ਵਾ, it's good then to be able to develop your application for the next funder. So I wouldn't necessarily see it as a knockback. ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਕਦੀ ਕੋਸ਼ਿਸ਼ ਨਾ ਕਰੋ ਕਿ ਮੈਂ ਸਾਰਿਆਂ ਨੂੰ ਖੁਸ਼ ਰੱਖ ਸਕਾਂ. ਥੋੜੇ ਤੁਸੀਂ ਖੁਸ਼ ਰੱਖ ਲੈ, ਸਮਝ ਲਓ ਤੁਸੀਂ ਬੜੇ ਜਿੱਤ ਗਏ. Honestly ਕਹਿਣਾ, because you can't make friends with everyone. You know, you probably want to, but the other people don't do it. Absolutely. So it has to be both sided ਹੁੰਦਾ ਨਾ. ਤੇ basically ਹੁੰਦਾ ਜੋ ਤੁਸੀਂ ਹੈ ਉਹ ਹੈਗੇ, keep your foot on the ground, ਆਪਣਾ put your head down and do your work sincerely and loyalty ਦੇ ਨਾਲ. ਰੱਬ ਜ਼ਰੂਰ ਤੁਹਾਨੂੰ ਕਿਤੇ ਨਾ ਕਿਤੇ ਪਹੁੰਚਾਉਂਦਾ. ਉਪਿੰਦਰ ਜੀ ਦੀ ਥੈਂਕ ਯੂ ਸੋ ਮਚ. ਟਾਈਮ ਬੜੀ ਫਾਸਟ ਜਾ ਰਿਹਾ ਤੇ ਮੈਂ ਉਮੀਦ ਰੱਖਦਾ ਕੁਝ ਹੋਰ ਕਰੋਗੇ, ਕੁਝ ਹੋਰ ਲੈ ਕੇ ਆਉਂਗੇ. ਪਲੀਜ਼ ਗਿਵ ਮੀ ਅ ਕਾਲ. ਆਈ ਐਮ ਮੋਸਟ ਦੈਨ ਹੈਪੀ ਟੂ ਬ੍ਰਿੰਗ ਯੂ ਬੈਕ ਔਨ ਦ ਸ਼ੋ. I will. Thank you ਬਾਕੀ so ਹੋਰ much. ਵੀ ਤੁਹਾਡੇ ਬੱਚਿਆਂ ਨੂੰ ਜਦੋਂ ਵੀ ਰੈਡੀ ਹੋ ਗਏ ਨਾ, ਯੂ ਦਾ ਵਨ ਗੋਇੰ ਟੂ ਲੈਟ ਮੀ ਨੋ. ਉਹਨਾਂ ਲਈ ਪਲੇਟਫਾਰਮ ਮੈਂ ਪਹਿਲਾਂ ਬੁੱਕ ਕਰ ਦਿਆਂਗਾ 6 ਮਹੀਨੇ ਪਹਿਲਾਂ. Okay, no problem. ਨਹੀਂ, ਵੁੱਡ ਬੀ ਵੈਰੀ ਨਾਈਸ. ਮੈਨੂੰ ਬੜਾ ਅੱਛਾ ਲੱਗਦਾ ਕਿ ਜਦੋਂ ਮੈਂ ਨਾ ਥੋੜੀ ਸਕਸੈਸ ਉਹਦੇ ਨਾਲ ਸ਼ੇਅਰ ਕਰਦਾ ਹੈਗਾ, ਬਿਕੋਜ਼ ਲੈਟ ਪੀਪਲ ਨੋ ਕਿ ਸਾਡੀਆਂ ਕੁੜੀਆਂ ਬੱਚੇ ਬਾਹਰ ਕੀ ਕਰਦੇ ਨੇ ਆਊਟ ਆਫ ਪੰਜਾਬ ਦੇ ਵਿੱਚ, ਨਾਮ ਰੋਸ਼ਨ ਕਰਦੇ, ਸਿੱਖੀ ਦਾ ਨਾਮ ਹੋ ਰਿਹਾ, ਪੰਜਾਬੀ ਵੱਧ ਰਹੀ ਹੈਗੀ ਆ. ਇਟਸ ਆਈ ਕਾਂਟ ਸੀ ਐਨੀਥਿੰਗ ਬੈਟਰ ਵੇ ਕਿ ਤੁਸੀਂ ਬੜੀ ਸੇਵਾ ਕਰ ਰਹੇ ਹੋ ਇੱਕ ਤਰ੍ਹਾਂ ਦੀ, ਐਂਡ ਯੂ ਡੂਇੰਗ ਇਨ ਅ ਬਿਗ ਵੇ. ਥੋੜਾ ਬਹੁਤਾ ਲੰਡਨ ਵੱਲ ਵੀ ਆਣ ਕੇ ਕਰੋ, ਮੈਂ ਲੱਗਦਾ ਉੱਥੇ ਵੀ definitely ਇੱਧਰ ਵੀ ਕਰੂੰਗੇ definitely. ਚਲੋ, ਆਈ ਥਿੰਕ ਇਨ ਦੀ ਐਂਡ ਮੈਂ ਫਿਰ ਤੁਹਾਡਾ ਸ਼ੁਕਰਾਨਾ ਕਰਕੇ ਹੋਪ ਤੁਹਾਨੂੰ ਸ਼ੋ ਅੱਛਾ ਲੱਗਿਆ ਹੋਗਾ. ਨੈਕਸਟ ਵੀਕ ਸੇਮ ਟਾਈਮ ਫਿਰ ਮੁਲਾਕਾਤ ਕਰਾਂਗੇ. ਆਪਾਂ ਫਤਿਹ ਬੁਲਾਏ ਜੀ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.